चंगे भविख लई पंजाब दी धरती छड विदेशी धरती वाल कूच करन वाले पंजाबियों दे मुद्दे नूं हल करन लई पंजाब सरकार हर काम कर रही है। पंजाब सरकार दी इस पहलकदमी दे सदका पंजाब दे NRI मामलों बारे मंत्री कुलदीप सिंह धालीवाल वल्लों पंजाबी NRI सभावां नूं सुरजित किया गया अते इस तहत पंजाब दे वख-वख जिलों दे विच इह प्रोग्राम किया जा रहा है। उथे जे जलंधर शहर की गल की जाए तो जलंधर के पंजाबी NRI मिलने का प्रोग्राम किया गया जिस विच प्रवासी पंजाबियों दियां शिकायतों के निवारण लई पहलकदमी की गई है। इस प्रोग्राम का नाम रखा गया प्रवासी पंजाबी भरावां नूं जी आया नूं। इस प्रोग्राम दे विच उचेचे तौर ते कुलदीप सिंह धालीवाल अते डिप्टी कमिश्नर अते नाल ही गढ़शंकर तो विधायक जय किशन रोड़ी भी पहुंचे हुए ने। तुसी सारे ही साडे भरा जिहड़े प्रदेशां दे विच रहिंदे आ प्रवासी भारती साडे पंजाबी वीर जिहड़े अपने सूबे च अपनी धरती दे उत्ते आए आ जां उन्हां दे भैण भरा रिश्तेदार अज इस समागम दे विच हाजर ने। आपां बहुता ज्यादा बोलना नहीं, कोई भाषणबाजी नहीं करनी। मेरे कोल NRI दे मामलिआं बारे मंत्रालय, मेरे कोल तीन मंत्रालय सीगे, खेतीबाड़ी महकमा, पेंडू विकास ते पंचायती राज ते NRI मामले सरदार भगवंत सिंह मान जी ने, पंजाब दे मुख्यमंत्री जी ने महकमे मैनूं तुहाडी सेवा करन वास्ते दित्ते आ। और असीं पहलां दो महकमें लई काफी जदोजहद कीती है 7-8 महीने। वैसे तां जदों दे बणे आ उदों दे ही बहुत सारे NRI वीर वख-वख देशां तों आउंदे आ, मिलदे आ, उहनां दे मसले वी हल करदे आ। तां फिर इक मन दे विच सीगी कि आपां इक NRI भरावां वास्ते जिन्हां ने देशां विदेशां दे विच बैठिआं अपने पंजाब लई बड़ियां अरदासां कीतीआं, पंजाब नूं बचाउण लई बड़ी हिम्मत लाई है, इन्हां वास्ते इक प्रोग्राम जिहड़ा उह शुरू कीता जावे। असीं जल्दी इक NRI मामलिआं दे उत्ते पॉलिसी वी पंजाब सरकार दी लै के आ रहे, लगभग उह ड्राफ्ट हो गई, थोड़ा जिहा रहि गिआ, नवें साल दे विच उह वी लै के आवांगे। और अज दे इस फंक्शन दे विच मेरे नाल साडे मानयोग डिप्टी स्पीकर साहब, रोड़ी साहब, MLA साहब सरदार बलकार सिंह जी करतारपुर तों, चीमा साहब, साडे बाकी MLA साहब भी आउणगे, सब MLA साहबां नूं सद्दा दित्ता है। कोई पार्टीबाजी का मसला नहीं, सब नूं कहा कि कोई भी पार्टी दे नाल संबंधित है, कोई इस गल दे विच कोई मसला नहीं, उह इत्थे आउण ते जिहड़े साडे भरावां दे मसले आ उहनां नूं आपां हल करिए। और अज मैं ਜਿਹੜੇ ਪੰਜ ਪ੍ਰੋਗਰਾਮ ਨੇ ਉਹਨਾਂ ਨੂੰ ਪੰਜ ਹਿੱਸਿਆਂ ਦੇ ਵਿੱਚ ਵੰਡਿਆ, ਪਰ ਅੱਜ ਇੱਥੇ ਜਲੰਧਰ ਦੇ ਵਿੱਚ ਜਿਹੜੇ ਜ਼ਿਲ੍ਹੇ ਆਏ ਆ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਕਪੂਰਥਲਾ, ਇਹ ਜਿਹੜੇ ਜ਼ਿਲ੍ਹੇ ਆਏ ਇਹਨਾਂ ਦੇ ਸਾਰੇ SSP ਸਾਹਿਬ, DC ਸਾਹਿਬ ਔਰ ਮੇਰੇ ਨਾਲ NRI ਡਿਪਾਰਟਮੈਂਟ ਦੇ ਵਿੱਚ ਸਾਡੇ ਸੈਕਟਰੀ ਪ੍ਰਿੰਸੀਪਲ ਸੈਕਟਰੀ ਸਾਹਿਬ, ADGP ਸਾਹਿਬ ਸਨਾ ਸਾਹਿਬ, ਸਾਡੇ ਮੈਡਮ ਬਰਾੜ, ਸਾਰੀ ਸਾਡੀ ਟੀਮ NRI ਡਿਪਾਰਟਮੈਂਟ ਦੀ ਸਰਕਾਰ ਵਿੱਚ ਜਿਹੜੀ ਕੰਮ ਕਰਦੀ ਹੈ, ਮਾਨ ਸਾਹਿਬ ਦੀ ਅਗਵਾਈ ਚ ਉਹ ਸਾਰੇ ਅਫਸਰ ਸਾਹਿਬਾਨ ਜਿਹੜੇ ਹਾਜ਼ਰ ਨੇ। ਅਸੀਂ ਪ੍ਰੋਗਰਾਮ ਬਣਾ ਕੇ ਜਿੱਦਾਂ ਵੀ ਤੁਸੀਂ ਪੰਜ ਜ਼ਿਲ੍ਹਿਆਂ ਚੋਂ ਆਏ ਹੋ, ਜਿਹੜੇ ਤੁਹਾਡੇ ਮਸਲੇ ਆ ਅਸੀਂ ਹੁਣੇ ਵੱਖ ਵੱਖ ਢੰਗ ਦੇ ਨਾਲ ਵੱਖ ਵੱਖ ਜ਼ਿਲ੍ਹਿਆਂ ਦੇ DC ਤੇ SSP ਨੂੰ ਇਕੱਠੇ ਪਾਵਾਂਗੇ। ਤੁਸੀਂ ਪਲੀਜ਼ ਇਕੱਲੇ ਇਕੱਲੇ ਨੇ ਆ ਕੇ ਆਪਣਾ ਮਸਲਾ ਜਿਹੜਾ ਦੱਸੀ ਜਾਣਾ। ਇੱਕ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਾਡੇ ਕੋਲ ਜਿਹੜੇ ਹੁਣ ਤੱਕ ਮਸਲੇ ਆਉਂਦੇ ਆ ਉਹ ਮੋਸਟਲੀ ਪਰਿਵਾਰਾਂ ਦਾ, ਜ਼ਮੀਨਾਂ ਦਾ ਡਿਸਪਿਊਟ, ਆਪੋ ਵਿੱਚ ਪਰਿਵਾਰਕ ਡਿਸਪਿਊਟ ਬਹੁਤ ਜ਼ਿਆਦਾ ਹੈ। ਔਰ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਨਵਾਂ ਨੈਗੇਟਿਵ ਚੀਜ਼ ਸ਼ੁਰੂ ਹੋਈ ਹੈ, ਜਿਹੜੇ ਵਿਆਹਾਂ ਦੇ ਨਾਂ ਦੇ ਉੱਤੇ ਸੌਦੇਬਾਜ਼ੀ ਹੈ, ਉਹ ਸਾਡੇ ਕੋਲ ਬਹੁਤ ਜ਼ਿਆਦਾ ਕੇਸ ਕੈਨੇਡਾ ਔਰ ਆਸਟ੍ਰੇਲੀਆ ਦੇ, ਜ਼ਿਆਦਾਤਰ ਦੋ ਦੇਸ਼ਾਂ ਦੇ, ਕਿ ਕੁੜੀ ਪੜ੍ਹੀ ਲਿਖੀ ਹੈ, ਮੁੰਡਾ ਅਨਪੜ੍ਹ ਹੈ, ਮੁੰਡੇ ਵਾਲਿਆਂ ਨੇ ਕਹਿਤਾ ਕਿ ਅਸੀਂ ਪੈਸੇ ਲਾ ਦਿੰਦੇ ਹਾਂ, ਤੁਸੀਂ ਮੁੰਡਾ ਲਗਾ ਦਿਓ, ਉਹ 25-25-30-30 ਲੱਖ ਸੌਦਾ ਕਰ ਲੈਂਦੇ ਆ। ਪੜ੍ਹੀਆਂ ਲਿਖੀਆਂ ਕੁੜੀਆਂ ਜਦੋਂ ਉੱਥੇ ਚੱਲ ਜਾਂਦੀਆਂ, ਲਾਜ਼ਮੀ ਜਿਹੜੀ ਕੁੜੀ ਨੇ MSC ਕੀਤੀ ਆ
ਜਿਹੜੀ ਕੁੜੀ ਪੜ੍ਹੀ ਲਿਖੀ ਹੈ ਫਿਰ 10 ਬੜੇ ਮੁੰਡੇ ਨਾਲ ਉਹ ਕਿੱਥੇ ਆਪਣਾ ਟਾਈਮ ਪਾਸ ਕਰਦੀ ਹੈ। ਇੱਕ ਬੜੇ ਬਹੁਤ ਜ਼ਿਆਦਾ ਸਾਡੇ ਕੋਲ ਇਹ ਕੇਸ ਜਿਹੜੇ ਆਏ ਆ, ਮੈਂ ਬਾਰ-ਬਾਰ ਟੀਵੀ ਦੇ ਉੱਤੇ ਵੀ ਐਨਆਰਆਈ ਭਰਾਵਾਂ ਨੂੰ ਬੇਨਤੀ ਕੀਤੀ ਕਿ ਜਿਹੜੀ ਸੌਦੇਬਾਜ਼ੀ ਹੋ ਰਹੀ ਹੈ ਪੰਜਾਬ 'ਚ ਤੁਸੀਂ ਬੰਦ ਕਰਾਓ, ਕਿਉਂਕਿ ਅੱਜ ਤਾਂ ਗਲੋਬਲਾਈਜੇਸ਼ਨ ਦਾ ਯੁੱਗ ਹੈ, ਪੂਰੀ ਦੁਨੀਆ ਨੇ ਦਰਵਾਜ਼ੇ ਖੋਲ੍ਹੇ, ਜਿਹਦੇ ਪੱਲੇ ਲਿਆਕਤ ਹੈ, ਜਿਹਦੇ ਪੱਲੇ ਐਜੂਕੇਸ਼ਨ ਹੈ, ਉਹ ਅਮਰੀਕਾ ਚੱਲ ਜਾਏ, ਇੰਗਲੈਂਡ ਚੱਲ ਜਾਏ, ਜਿੱਥੇ ਮਰਜ਼ੀ ਚੱਲ ਜਾਏ, ਪਰ ਇਹ ਜਿਹੜੀਆਂ ਸੌਦੇਬਾਜ਼ੀਆਂ ਪਹਿਲਾਂ ਟ੍ਰੈਵਲ ਏਜੰਟਾਂ ਦਾ ਹੁੰਦੀਆਂ ਸੀਗੀਆਂ, ਹੁਣ ਇਹ ਵਿਆਹਾਂ ਦੇ ਨਾਂ ਦੇ ਥੱਲੇ ਹੋਣ ਲੱਗ ਗਈਆਂ, ਇਹ ਬਹੁਤ ਇੱਕ ਖਤਰਨਾਕ ਰੁਝਾਨ ਜਿਹੜਾ ਪੰਜਾਬ ਦੇ ਵਿੱਚ ਪੈਦਾ ਹੋਇਆ। ਸੋ ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਸੁਖੀ ਬਾਠ ਜੀ ਕੈਨੇਡਾ ਤੋਂ, ਮਨਿੰਦਰ ਗਿੱਲ ਜੀ, ਬਲਜੀਤ ਬੱਲੀ ਜੀ, ਅਜੀਤ ਸਿੰਘ ਭੱਠਲ ਜੀ ਕੈਲੀਫੋਰਨੀਆ ਤੋਂ, ਬਹੁਤ ਸਾਰੇ ਲੋਕ ਸਾਡੇ ਆਏ ਆ, ਚਾਲ ਸਾਹਿਬ ਸਰਦਾਰ ਸਤਾਪ ਸਿੰਘ ਚਾਲ ਜੀ ਕੈਲੀਫੋਰਨੀਆ ਤੋਂ ਆਏ ਆ, ਬੜੇ ਲੋਕ ਹੋਰ ਵੀ ਵਿੱਚ ਆਏ ਆ। ਸੋ ਸਭ ਨੂੰ ਇਹ ਬੇਨਤੀ ਹੈ, ਮੈਂ ਆਪਣੇ ADGP ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜਿੱਦਾਂ ਆਪਾਂ ਪਲਾਨ ਕੀਤਾ, ਸਨਾ ਸਾਹਿਬ ਨੂੰ ਬੇਨਤੀ ਹੈ ਕਿ ਉਸ ਢੰਗ ਦੇ ਨਾਲ ਆਪਾਂ ਸਾਰੇ ਜਾਣੇ ਬੈਠ ਕੇ ਸਭ ਦੇ ਮਸਲੇ, ਕਾਹਲੀ ਨਹੀਂ ਕਰਦੀ, ਸ਼ਾਮ ਦੇ 7 ਵਜਣ, 8 ਵਜਣ, 9 ਵਜਣ, 10 ਵਜਣ, ਤੁਹਾਡੇ ਮਸਲੇ ਸਾਰੇ ਸੁਣ ਕੇ ਜਾਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਹੱਲ ਹੋ ਜਾਵੇ, ਮੌਕਿਆਂ ਤੇ ਹੋ ਜਾਵੇ। ਜਿਹੜੇ ਕੋਈ ਉੱਦਾਂ ਦੇ ਮਸਲੇ ਆ, ਕੋਈ ਤੁਹਾਡੇ ਕੋਰਟ ਕਚਹਿਰੀਆਂ ਦੇ ਵਿੱਚ ਹੈ, ਅਦਾਲਤਾਂ ਦੇ ਵਿੱਚ ਹੈ, ਰੈਵਨਿਊ ਮਹਿਕਮੇ ਨਾਲ ਸੰਬੰਧਿਤ ਹੈ, ਉਹਦਾ ਵੀ ਹੱਲ, ਜਿਹੜਾ ਸੰਬੰਧਿਤ DCI ਹੈ ਉਹਦਾ ਹੱਲ ਵੀ ਅਸੀਂ ਕਰਾਂਗੇ। ਸੋ ਮੈਂ ਤੁਹਾਡਾ ਸਭ ਦਾ, ਜਿਹੜੇ ਤੁਸੀਂ ਦੇਸ਼ਾਂ ਵਿਦੇਸ਼ਾਂ ਤੋਂ ਆਏ ਹੋ, ਆਪਣੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੁਹਾਡਾ ਬਹੁਤ ਧੰਨਵਾਦੀ ਹੈ ਕਿ ਤੁਸੀਂ ਅੱਜ ਦੇ ਪਹਿਲੇ ਪ੍ਰੋਗਰਾਮ ਦੇ ਵਿੱਚ ਟਾਈਮ ਕੱਢਿਆ। 19 ਤਰੀਕ ਨੂੰ ਅਸੀਂ ਮੋਹਾਲੀ ਦੇ ਵਿੱਚ ਹੋਵਾਂਗੇ, ਉਹ ਤੋਂ ਬਾਅਦ ਅਸੀਂ ਲੁਧਿਆਣੇ ਹੋਵਾਂਗੇ, ਮੋਗਾ ਹੋਵਾਂਗੇ, ਅੰਮ੍ਰਿਤਸਰ ਹੋਵਾਂਗੇ, 5 ਥਾਵਾਂ ਦੇ ਉੱਤੇ ਅਸੀਂ ਇਹ ਪ੍ਰੋਗਰਾਮ ਕਰਨਾ। ਸੋ ਤੁਸੀਂ ਇਕੱਲੇ ਇਕੱਲੇ ਨੇ ਆਪਣਾ ਮਸਲਾ ਦੱਸੀ ਜਾਣਾ, ਆਪਣੇ ਡਾਕੂਮੈਂਟ ਵਗੈਰਾ ਦੇਈ ਜਾਣੇ, ਤੇ ਉਹ ਅਫਸਰ ਜਿਹੜੇ ਬੈਠੇ ਤੁਹਾਡਾ ਉਸੇ ਲਈ ਹੱਲ ਜਿਹੜਾ ਉਹ ਕਰੀ ਜਾਣਗੇ। ਸੋ ਮੈਂ ਤੁਹਾਨੂੰ ਜੀਆਂ ਕਹਿੰਦਾ ਔਰ ਮੈਂ ਤੁਹਾਡੇ ਤੋਂ ਆਸ ਕਰਦਾ ਕਿ ਤੁਸੀਂ ਸਾਡਾ ਸਹਿਯੋਗ ਕਰੋਗੇ, ਕਿਉਂਕਿ ਮੇਰਾ ਮੰਨਣਾ ਹੈ ਕਿ ਪੰਜਾਬ ਐਨਆਰਆਈਆਂ ਤੋਂ ਬਿਨਾਂ ਨਹੀਂ ਚੱਲ ਸਕਦਾ। ਮੇਰਾ ਮੰਨਣਾ ਹੈ ਕਿ ਪੰਜਾਬ ਦੀ ਆਰਥਿਕਤਾ ਜਿੱਥੇ ਅੱਜ ਖੜੀ ਹੈ, ਜੇ ਐਨਆਰਆਈ ਭਰਾ ਪੰਜਾਬ ਦੇ ਵਿੱਚ ਮਤ ਨਾ ਕਰਨ ਤੇ ਸਾਡੀ ਬਹੁਤ ਮਤਲਬ ਮਾੜੀ ਹਾਲਤ ਹੈ ਆਰਥਿਕ ਤੌਰ ਤੇ ਪੰਜਾਬ ਦੀ, ਔਰ ਪਿਛਲੇ 25 ਸਾਲਾਂ ਚ ਪੰਜਾਬ ਇੱਕ ਹੋਰ ਆਰਥਿਕ ਸੰਕਟ ਦੇ ਵਿੱਚੋਂ, ਸੋਸ਼ਲ ਸੰਕਟ ਦੇ ਵਿੱਚੋਂ ਲੰਘ ਰਿਹਾ। ਇਹਦੇ ਵਿੱਚ ਐਨਆਰਆਈ ਵੀਰਾਂ ਨੇ ਬਹੁਤ ਵੱਡਾ ਰੋਲ ਹੁਣ ਤੱਕ ਅਦਾ ਕੀਤਾ ਔਰ ਅਸੀਂ ਅੱਗੇ ਵੀ ਜਿਹੜੇ ਪ੍ਰੋਗਰਾਮ ਬਣਾ ਰਹੇ ਹਾਂ, ਛੋਟੇ ਛੋਟੇ ਜਿਹੜੇ ਲੋਕ ਕੰਮ ਕਰ ਰਹੇ ਆ, ਅਸੀਂ ਉਹਨਾਂ ਨੂੰ ਕਹਾਂਗੇ ਕਿ ਆਪਣੇ ਪਿੰਡਾਂ ਦੇ ਵਿੱਚ ਕੋਈ ਲਾਇਬ੍ਰੇਰੀ ਬਣਾਉਣੀ ਹੈ, ਕੋਈ ਛੱਪੜ ਬਣਾਉਣਾ ਹੈ, ਕੋਈ ਤੁਸੀਂ ਆਪਣੇ ਪਿੰਡ ਦੇ ਸੀਵਰੇਜ ਪਾਉਣਾ ਹੈ, ਸਕੂਲ ਬਣਾਉਣਾ ਹੈ, ਕੋਈ ਜਿਮ ਬਣਾਉਣੀ ਹੈ, ਸਟੇਡੀਅਮ ਬਣਾਉਣਾ ਹੈ। ਇਹਨਾਂ ਚੀਜ਼ਾਂ ਵਾਸਤੇ ਮੈਂ ਤੈਅ ਕੀਤਾ ਕਿ ਕਿਸੇ ਐਨਆਰਆਈ ਵੀਰ ਕੋਲ ਪੈਸੇ ਨਹੀਂ ਲੈ ਰਹੇ, ਉਹਨੂੰ ਉਹਦੇ ਪਿੰਡ ਦੇ ਵਿੱਚ ਕਹਿਣਾ ਕਿ ਤੁਸੀਂ ਆਪੇ ਲਾਓ, ਸਰਕਾਰ ਵੱਲੋਂ ਜੋ ਮਤ ਚਾਹੁੰਦੇ ਹੋ, ਜਗ੍ਹਾ ਚਾਹੁੰਦੇ ਹੋ, ਕੋਈ NOC ਚਾਹੁੰਦੇ ਹੋ, ਜੋ ਵੀ ਤੁਸੀਂ ਕਹੋਗੇ ਉਹ ਤੁਹਾਡੀ ਹੈਲਪ ਜਿਹੜੀ ਮੌਕੇ ਤੇ, ਮੈਂ ਕਈ ਥਾਵਾਂ ਦੇ ਪਿੰਡਾਂ ਤੇ ਜਾ ਕੇ ਕਰਕੇ ਆਉਂਦਾ, ਆਪ ਚਲੇ ਜਾਂਦਾ ਮੈਂ ਉਸੇ ਵੇਲੇ ਜਦੋਂ ਮੈਨੂੰ ਪਤਾ ਲੱਗਦਾ ਕਿ NRI ਵੀ ਸਕੂਲ ਬਣਾਉਣਾ ਚਾਹੁੰਦੇ, ਉਹਨਾਂ ਨੂੰ ਪ੍ਰੋਬਲਮ ਹੈ, ਤੇ ਖੁਦ ਆਪ ਚਲ ਜਾਈਦਾ ਕਿ ਲਿਆਓ ਦੱਸੋ ਤੁਹਾਡੀ ਹੱਲ ਕਰ ਦਿੰਦੇ ਹਾਂ। ਸੋ ਇਹ ਅਗਲੇ ਦਿਨਾਂ ਦੇ ਵਿੱਚ ਆਪਾਂ ਇਹ ਵੀ ਸ਼ੁਰੂ ਕਰ ਰਹੇ ਹਾਂ, ਥੋੜੇ ਹੀ ਇੱਕ ਕਲਾਨੌਰ ਦੇ ਨੇੜੇ ਸਕੂਲ, ਪਿਛਲੇ ਹਫ਼ਤੇ ਅਸੀਂ ਮੈਂ ਤੇ ਚੀਮਾ ਸਾਹਿਬ ਇੱਕ NRI ਵੀਰ ਨੇ ਆਸਟ੍ਰੇਲੀਆ ਤੋਂ ਆ ਕੇ 1.5 ਕਰੋੜ ਬਿਲਡਿੰਗ ਤੇ ਲਾ ਕੇ ਨਵੀਂ ਬਿਲਡਿੰਗ ਬਣਾ ਕੇ ਦਿੱਤੀ ਸਕੂਲ ਦੀ, ਸਰਕਾਰੀ ਦੀ। ਸੋ ਏਦਾਂ ਦੀਆਂ ਬਹੁਤ ਚੀਜ਼ਾਂ ਹੋ ਰਹੀਆਂ ਪੰਜਾਬ ਦੇ। ਜਲੰਧਰ ਦੇ ਵਿੱਚ ਵੀ MLA ਸਾਹਿਬ ਕਿਹੜਾ ਪਿੰਡ ਸੀਗਾ, ਅਠਾਲ, ਤੁਹਾਡੇ ਹਲਕੇ ਦੇ ਵਿੱਚ ਅਠਾਲ, ਉੱਥੇ ਵੀ ਉਦੋਂ ਉਹਨਾਂ ਭਰਾਵਾਂ ਨੇ 55 ਲੱਖ ਰੁਪਈਆ ਜਿਹੜਾ ਆਪਣੇ ਸਕੂਲ ਤੋਂ ਲਾਇਆ। ਮੈਂ ਤੇ ਸਰਦਾਰ ਕਰਤਾਰ, ਮੈਂ ਤੇ ਬਲਕਾਰ ਸਿੰਘ ਹੋਣੀ ਕਰਤਾਰਪੁਰ ਤੋਂ MLA ਇਕੱਠੇ ਗਏ ਸੀਗੇ ਉੱਥੇ। ਬਹੁਤ ਸਾਰੇ ਥਾਵਾਂ ਦੇਈ ਜਾਂਦੇ ਜਿੱਥੇ ਲੋੜ ਪੈ ਜਾਂਦੀ ਹੈ NRI ਵੀਰਾਂ ਨੂੰ। ਤੁਹਾਡੇ ਵਾਸਤੇ 24 ਘੰਟੇ ਹਾਜ਼ਰ ਹੈ ਪੰਜਾਬ ਸਰਕਾਰ, ਮਾਨ ਸਾਹਿਬ ਹਾਜ਼ਰ ਨੇ, ਅਸੀਂ ਹਾਜ਼ਰ ਹਾਂ, ਕੋਈ ਘਬਰਾਉਣਾ ਨਹੀਂ ਔਰ ਕੋਈ ਏਦਾਂ ਦਾ ਮਨ ਚ ਨਹੀਂ ਰੱਖਣਾ ਕਿ ਪੰਜਾਬ ਚ ਆਏ NRI ਨਾਲ ਕੋਈ ਧੱਕਾ ਹੋ ਜਾਊਗਾ ਜਾਂ ਏਦਾਂ ਦਾ ਹੋ ਜਾਊਗਾ। ਅਸੀਂ ਇੰਨਾ ਕੁ ਸਿਸਟਮ ਆਪਣਾ ਕਾਇਮ ਕੀਤਾ, ਸਾਡੀ ਪੁਲਿਸ ਟੀਮ ਬੈਠੀ ਹੈ, ਕੋਈ ਤੁਹਾਨੂੰ ਡਰ ਦੀ ਲੋੜ ਨਹੀਂ, ਹਰ ਤਰ੍ਹਾਂ ਦੀ ਤੁਹਾਡਾ ਸਹਿਯੋਗ ਕਰਾਂਗੇ। ਉੱਦਾਂ ਨਿੱਕੀਆਂ ਮੋਟੀਆਂ ਕਿਤੇ ਘਟਨਾਵਾਂ ਤੇ ਤੁਹਾਨੂੰ ਪਤਾ ਹੀ, ਆਪਾਂ ਪੰਜਾਬੀ ਹੈ, ਬਹੁਤ ਚਿਰ ਦੀਆਂ ਪੰਜਾਬ ਚ ਏਦਾਂ ਦੀਆਂ ਹੁੰਦੀਆਂ, ਹੁਣ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਦਿੱਤਾ ਜਾਵੇ, ਪਰ ਨਹੀਂ ਹੋਊਗਾ। ਪੰਜਾਬ ਦੇ ਲੋਕ ਸ਼ਾਂਤੀ ਚਾਹੁੰਦੇ ਆ, ਪੰਜਾਬ ਦੀ ਸਰਕਾਰ ਸ਼ਾਂਤੀ ਚਾਹੁੰਦੀ ਹੈ, ਨਾ ਮਾਹੌਲ ਖਰਾਬ ਹੋਣ ਦੇਣਾ, ਨਾ ਕਿਸੇ ਨੂੰ ਜਾਤ ਪਾਤ ਦੇ ਆਧਾਰ ਦੇ ਉੱਤੇ, ਧਰਮਾਂ ਦੇ ਆਧਾਰ ਦੇ ਉੱਤੇ ਕੋਈ ਗੜਬੜ ਕਰਨ ਦੇ ਰਹੀ ਹੈ ਮਾਨ ਸਾਹਿਬ ਦੀ ਸਰਕਾਰ ਦੇ। ਇਹਨੂੰ ਪੰਜਾਬ ਨੂੰ ਪੰਜਾਬ ਬਣਾਉਣਾ ਤੁਹਾਡੇ ਸਹਿਯੋਗ ਦੇ ਨਾਲ। ਸੋ ਮੈਂ ਤੁਹਾਡਾ ਧੰਨਵਾਦੀ ਹਾਂ, ਮੈਂ ਸਨਾ ਸਾਹਿਬ ਨੂੰ ਕਹੂੰਗਾ ਕਿ ਜਿੱਦਾਂ ਆਪਾਂ ਪਲਾਨ ਕੀਤਾ ਸੀਗਾ ਉੱਦਾਂ ਹੀ ਆਪਾਂ ਟੇਬਲ ਜਿਹੜੇ ਆ 5 ਜ਼ਿਲ੍ਹੇ ਕਮਰੇ ਚ, ਹਾਂ
ਕਿੱਦਾਂ ਕਿਤੇ ਉੱਪਰ ਹੈ ਸਰ ਰੂਮ ਬਣਾਇਆ ਇੱਕ ਮਿੰਟ ਦੱਸੋ ਤੁਸੀਂ ਆਪ ਸਾਡੇ ਡੀਸੀ ਜਲੰਧਰ ਤੋਂ ਜਿੱਦਾਂ ਉੱਤੇ ਇਹਨਾਂ ਨੇ ਪਦੋਗ ਦਾ ਬਣਾਇਆ ਵੱਖ ਵੱਖ ਰੂਮ ਬਣਾਏ ਉੱਥੇ ਤੁਹਾਨੂੰ ਇਹ ਸਮਝਾਉਂਦੇ ਆ ਸਾਰਿਆਂ ਨੇ ਵਾਧੋ ਵਾਧੀ ਜਾਣਾ ਤੇ ਵਾਧੋ ਵਾਧੀ ਆਪਾਂ ਆਪਣੇ ਕੇਸ ਜਿਹੜੇ ਆ ਉਹ ਦੱਸੀ ਜਾਣੇ ਤੁਸੀਂ ਸਰ ਦੱਸਿਓ ਜਾਂਦੀ ਸਰ ਦੱਸੋ ਸਤਿ ਸ਼੍ਰੀ ਅਕਾਲ ਜੀ ਜਿੱਦਾਂ ਮਾਨਯੋਗ ਮਾਨਯੋਗ ਮੰਤਰੀ ਸਾਹਿਬ ਨੇ ਦੱਸਿਆ ਨਾਲ ਹੀ ਬਿਲਕੁਲ ਸਾਡੇ ਇੱਥੇ ਐਡਮਿਨਿਸਟ੍ਰੇਟਿਵ ਬਲਾਕ ਹੈ ਉੱਥੇ ਜ਼ਿਲ੍ਹੇ ਵਾਈਜ਼ ਸਾਡੇ ਵੱਲੋਂ ਜਿਹੜੇ ਨੇ ਉੱਥੇ ਰੂਮ ਰੱਖੇ ਹੋਏ ਨੇ ਜਿਹਦੀ ਜਿਹਦੀ ਜਿੱਦਾਂ ਜਿੱਦਾਂ ਕੰਪਲੇਂਟ ਹੈ ਰਜਿਸਟ੍ਰੇਸ਼ਨ ਤੁਹਾਡੇ ਵੱਲੋਂ ਸਾਰੇ ਵੱਲੋਂ ਕੀਤੀ ਗਈ ਹੈ ਉਹ ਰਜਿਸਟ੍ਰੇਸ਼ਨ ਵਾਈਜ਼ ਤੁਹਾਨੂੰ ਅਸੀਂ ਉੱਥੇ ਸੁਣਾਂਗੇ ਤੇ ਨਾਲ ਮੰਤਰੀ ਸਾਹਿਬ ਨੂੰ ਮਿਲਣ ਦਾ ਮੌਕਾ ਦੇਵਾਂਗੇ ਧੰਨਵਾਦ ਕੈਨੇਡਾ ਦੀ ਧਰਤੀ ਤੇ ਅਮਰੀਕਾ ਦੀ ਧਰਤੀ ਤੇ ਇੰਗਲੈਂਡ ਦੀ ਧਰਤੀ ਤੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਪ੍ਰਮੋਟ ਕੀਤਾ ਉਹ ਵੀ ਆਏ ਆ ਉਹ ਕਹਿੰਦੇ ਕਿ ਕੁਝ ਮਸਲੇ ਇਦਾਂ ਦੇ ਸਾਂਝੇ ਆ ਜਿਹੜੇ ਅਸੀਂ ਸਾਰੇ ਅਫਸਰਾਂ ਦੇ ਸਾਹਮਣੇ ਦੱਸਣਾ ਚਾਹੁੰਦੇ ਆ ਦੋ ਦੋ ਮਿੰਟ ਆਪਾਂ ਕੋਈ ਗੱਲ ਨਹੀਂ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਤੇ ਆਪਾਂ ਆ ਜਾਓ ਗਿੱਲ ਸਾਹਿਬ ਸਭ ਤੋਂ ਪਹਿਲਾਂ ਜਿੰਨੇ ਵੀ ਸਾਰੇ ਸੱਜਣ ਮਿੱਤਰ ਇੱਥੇ ਆਏ ਹਨ ਵਿਦੇਸ਼ ਚੋਂ ਦੇਸ਼ ਚੋਂ ਮੈਂ ਸਾਰਿਆਂ ਨੂੰ ਜੀਆਂ ਕਹਿੰਦਾ ਹਾਂ ਔਰ ਅੱਜ ਪਹਿਲੀ ਵਾਰੀ ਐਨਆਰਆਈ ਸਭਾ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਮਿਲਿਆ ਬਹੁਤ ਸਾਰੇ ਮਸਲੇ ਜਿਹੜੇ ਹੈ ਉਹ ਇੰਟਾਇਰ ਕਮਿਊਨਿਟੀ ਦੇ ਮਸਲੇ ਹਨ ਜੋ ਮੈਂ ਇਹਨਾਂ ਅਫਸਰ ਸਾਹਿਬਾਨ ਜਾਂ ਮੰਤਰੀ ਸਾਹਿਬਾਨ ਦੀ ਧਿਆਨ ਦੇ ਵਿੱਚ ਤੁਹਾਡੀ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਲਿਆਉਣਾ ਚਾਹੁੰਦਾ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਕੈਨੇਡਾ ਦੇ ਵਿੱਚ 1887 ਤੋਂ ਲੈ ਕੇ ਪੰਜਾਬੀ ਜਿਹੜੇ ਆ ਉਹ ਜਾ ਰਹੇ ਆ 1887 ਤੋਂ ਔਰ ਅਸੀਂ ਬੜੇ ਲੰਮੇ ਸਮੇਂ ਤੋਂ ਜੱਦੋਜਹਿਦ ਕਰ ਰਹੇ ਸੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਐਨਆਰਆਈਜ਼ ਨੂੰ ਪ੍ਰੋਬਲਮ ਆਉਣੀਆਂ ਉਹ ਸਰਕਾਰ ਦੇ ਧਿਆਨ ਚ ਲਿਆਉਂਦੀਆਂ ਜਾਣ ਬਹੁਤ ਜੱਦੋਜਹਿਦ ਕਰਨ ਤੋਂ ਬਾਅਦ ਤਕਰੀਬਨ 1995-96 ਦੇ ਵਿੱਚ ਅਸੀਂ ਬਾਦਲ ਸਰਕਾਰ ਨੂੰ ਕਨਵਿੰਸ ਕਰਾ ਸਕੇ ਕਿ ਐਨਆਰਆਈ ਸਭਾ ਬਣਾਈ ਪੰਜਾਬ ਦੇ ਵਿੱਚ ਜਿਹਦੀ ਸਾਨੂੰ ਬਹੁਤ ਉਮੀਦ ਸੀ ਉਹ ਸਾਡੀਆਂ ਉਮੀਦਾਂ ਤੇ ਖਰਾ ਉਤਰਨਗੀ ਮੰਤਰੀ ਸਾਹਿਬ ਉਹ ਬਿਲਕੁਲ ਚਾਹੇ ਅਕਾਲੀ ਸਰਕਾਰ ਸੀ ਚਾਹੇ ਕਾਂਗਰਸ ਸਰਕਾਰ ਸੀ ਉੱਥੇ ਸਾਡੇ ਪੰਜਾਬੀ ਭਰਾਵਾਂ ਨਾਲ ਇੰਡੀਅਨ ਡਾਇਸਪੋਰਾ ਨਾਲ ਬੇਇਨਸਾਫੀ ਹੋਈ ਜਿਹੜਾ ਵੀ ਕੋਈ ਮਸਲਾ ਲੈ ਕੇ ਆਇਆ ਉਹਨਾਂ ਨੇ ਕਿਹਾ ਇੱਥੇ ਸਾਲਾਂ ਬੱਧੀ ਲੱਗਣਾ ਇਹਦੀ ਤੁਸੀਂ ਰਜਿਸਟਰੀ ਸਾਨੂੰ ਦੇ ਦਿਓ ਪਾਵਰ ਆਫ ਅਟਾਰਨੀ ਅਸੀਂ ਕਰਾ ਲਾਂਗੇ ਔਰ ਉਹ ਜਿਹੜੀ ਕਰੋੜਾਂ ਦੀ ਜਾਇਦਾਦ ਸੀ ਉਹ ਪਾਰਟੀਆਂ ਦੇ ਭਾਅ ਤੇ ਲੁੱਟੀ ਗਈ ਔਰ ਅਸੀਂ ਉਦੋਂ ਤੋਂ ਲੈ ਕੇ ਇਹ ਗੱਲ ਦੀ ਜਿਹੜੀ ਹੈਗੀ ਆ ਬਾਰ ਬਾਰ ਸਰਕਾਰਾਂ ਨੂੰ ਕਹਿੰਦੇ ਹਾਂ ਪਿਛਲੀਆਂ ਸਰਕਾਰਾਂ ਨੇ ਵੀ ਅਕਾਲੀ ਸਰਕਾਰ ਨੇ ਵੀ ਕਾਂਗਰਸ ਸਰਕਾਰ ਨੇ ਵੀ ਐਨਆਰਆਈ ਸਭਾਵਾਂ ਇਕੱਠੀਆਂ ਕੀਤੀਆਂ ਲੇਕਿਨ ਸਰਕਾਰ ਆਪਣੀ ਗੱਲ ਕਹਿ ਕੇ ਚਲੇ ਗਈ ਜਿਹੜੇ ਬਾਹਰੋਂ ਲੋਕ ਆਉਂਦੇ ਉਹਨਾਂ ਦੀ ਕਿਸੇ ਨੇ ਨਹੀਂ ਸੁਣੀ ਇੰਡੀਵਿਜੁਅਲ ਮਸਲੇ ਕਿਸੇ ਦੇ ਵੀ ਹੋ ਸਕਦੇ ਆ ਹੁਣ 2013 ਦੇ ਵਿੱਚ ਬਾਦਲ ਸਰਕਾਰ ਨੇ ਇੱਕ ਐਕਟ ਬਣਾਇਆ ਕਿ ਜਿਹੜੀਆਂ ਸ਼ਹਿਰੀ ਪ੍ਰਾਪਰਟੀ ਆ ਅਰਬਨ ਪ੍ਰਾਪਰਟੀਜ਼ ਆ ਉਹ ਐਨਆਰਆਈ ਦੀਆਂ ਪ੍ਰੋਟੈਕਟ ਹੋਣਗੀਆਂ ਲੇਕਿਨ ਜ਼ਿਆਦਾਤਰ ਪੰਜਾਬੀ ਜਿਹੜੇ ਆ ਉਹ ਪਿੰਡਾਂ ਚੋਂ ਗਏ ਆ ਸਾਨੂੰ ਰੂਰਲ ਜਿਹੜੀ ਆ ਪ੍ਰਾਪਰਟੀ ਆਪਣੀਆਂ ਜ਼ਮੀਨਾਂ ਜ਼ਿਆਦਾਤਰ ਛਡਵਾਉਣ ਦੇ ਲਈ 20 ਸਾਲ ਕੋਰਟਾਂ ਦੇ ਵਿੱਚ ਧੱਕੇ ਖਾਣੇ ਪੈਂਦੇ ਆ ਔਰ ਕੋਰਟ ਦੇ ਵਿੱਚ ਆਰਡਰ ਵੀ ਹੋ ਜਾਂਦੇ ਆ ਤੇ ਸਾਨੂੰ ਬਾਅਦ ਦੇ ਵਿੱਚ ਉਹਨੂੰ ਇਨਫੋਰਸਮੈਂਟ ਕਰਕੇ ਦਿਵਾਉਣ ਦੀ ਫਿਰ ਮੁਸ਼ਕਲਾਂ ਆਉਂਦੀਆਂ ਵਾ ਇਹ ਵੀ ਇੱਕ ਐਕਟ ਬਣਾਓ ਜਿਹੜਾ ਕਿ 196 ਦੇਸ਼ਾਂ ਦੇ ਵਿੱਚ ਪੰਜਾਬੀ ਲੋਕ ਜਿਹੜੇ ਰਹਿੰਦੇ ਆ ਤਕਰੀਬਨ 36 ਮਿਲੀਅਨ ਤੋਂ ਵੱਧ ਜਿਹੜਾ ਵਾ ਡਾਇਸਪੋਰਾ ਬਾਹਰਲੇ ਦੇਸ਼ਾਂ ਚ ਰਹਿੰਦਾ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ 1887 ਚ ਇਸ ਵੇਲੇ ਕੈਨੇਡਾ ਚ 6ਵੀਂ 7ਵੀਂ ਪੀੜ੍ਹੀ ਚੱਲ ਪਈ ਆ ਲੋਕ ਜਦੋਂ ਪਿਛਲੀ ਵਾਰੀ ਵੀ 2019 ਚ ਮੈਂ ਆਇਆ ਕੈਪਟਨ ਨਰਿੰਦਰ ਸਿੰਘ ਨੇ ਐਨਆਰਆਈ ਸੰਮੇਲਨ ਇੱਥੇ ਜਲੰਧਰ ਦੇ ਵਿੱਚ ਰੱਖਿਆ ਉਹਨਾਂ ਦੇ ਧਿਆਨ ਚ ਮੈਂ ਇਹ ਗੱਲ ਲਿਆਂਦੀ ਡੀਜੀਪੀ ਉਦੋਂ ਦਿਨਕਰ ਗੁਪਤਾ ਸਨ ਕਿ ਜਦੋਂ ਵੀ ਕੋਈ ਬਾਹਰਲੇ ਲੋਕ ਜਿਹੜੇ ਇੱਥੋਂ ਗਏ ਆ ਪਿੱਛੇ ਭੈਣ ਭਰਾਵਾਂ ਨੇ ਦੂਜੇ ਸ਼ਰੀਕੇ ਭਾਈਚਾਰਿਆਂ ਨੇ ਨਿੱਕੇ ਨਿੱਕੇ ਕੇਸ ਰਜਿਸਟਰ ਕਰਾ ਦਿੱਤੇ ਉਹ ਡਰਦੇ ਆਉਂਦੇ ਨੀ ਆਪਣਾ ਸੋਲਵ ਨਹੀਂ ਕਰਾਉਂਦੇ ਕੋਈ ਵੀ ਐਨਆਰਆਈ ਤੇ ਕੇਸ ਰਜਿਸਟਰਡ ਹੈ ਇੱਕ ਲਾਭ ਲਾਓ ਵੀ ਉਹ ਆਣ ਕੇ ਆਪਣਾ ਵਕੀਲ ਹਾਇਰ ਕਰਕੇ ਉਹ ਕੋਰਟ ਚ ਪੇਸ਼ ਹੋਣ ਦਾ ਟਾਈਮ ਮਿਲੇ ਉਹਨੂੰ ਏਅਰਪੋਰਟ ਤੋਂ ਗ੍ਰਿਫਤਾਰ ਨਾ ਕੀਤਾ ਜਾਵੇ ਇੱਕ ਇਹ 2013 ਦੇ ਵਿੱਚ ਜਿਹੜਾ ਸ਼ਹਿਰੀ ਪ੍ਰਾਪਰਟੀ ਨੂੰ ਪ੍ਰੋਟੈਕਟ ਕਰਨ ਲਈ ਐਕਟ ਬਣਿਆ ਇਸੇ ਤਰ੍ਹਾਂ ਮੈਂ ਤੁਹਾਡੀ ਸਰਕਾਰ ਦੇ ਕੋਲੋਂ ਮੰਗ ਕਰਦਾ ਕਿ ਰੂਰਲ ਜਿਹੜੀਆਂ ਸਾਡੀਆਂ ਜ਼ਮੀਨਾਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਆ ਉਹਨਾਂ ਲਈ ਵੀ ਇਹ ਐਕਟ ਜਿਹੜਾ ਵਾ ਉਹ ਲਾਗੂ ਕਰਵਾਓ ਤੀਸਰੀ ਗੱਲ ਅਸੀਂ ਬਹੁਤ ਸਮੇਂ ਤੋਂ ਜਿਹੜਾ ਹੈਗਾ ਸਾਨੂੰ ਵੀ ਦੁੱਖ ਆ ਇਹ ਸਾਡਾ ਸੂਬਾ ਵਾ ਅਸੀਂ ਇੱਥੇ ਪੈਦਾ ਹੋਏ ਹਾਂ ਵੀ ਇਹ ਖੁਸ਼ਹਾਲ ਰਹੇ ਇੱਕ ਛੋਟਾ ਜਿਹਾ ਦੇਸ਼ ਆ ਇਜ਼ਰਾਈਲ ਉਹ ਪੂਰੀ ਦੁਨੀਆ ਦੇ ਯੂਥ ਨੂੰ ਪ੍ਰੋਟੈਕਟ ਕਰਦਾ ਅਸੀਂ 1990 ਤੋਂ ਪਹਿਲਾਂ ਤੋਂ ਲੈ ਕੇ ਅੱਜ ਤੱਕ
हर सरकार नूं चाहे अकाली सरकार सी चाहे कांग्रेस सी पहलो ये दो हुंदियां सन हुण तीजी धिर भी आ गई असीं तुहानूं वी बेनती करदे हां कि ये एक ऐसा जिहड़ी आ उह जे तुसीं पैदा करो ते पाकिस्तान तों जाके किन्नू कैनेडा की धरती से अमेरिका की धरती से उतों का फ्रूट वेख सकता उतों दब्जियां वेख सकदियां ते पंजाब दे विचों क्यों नहीं जा सकता। असीं लंबे समय तों जद्दोजहद कर रहे हां भारत सरकार सानू डायरेक्ट फ्लाइट ना कारगो ना सानू दूसरियां जिहड़ियां पैसेंजर फ्लाइट लियाउण दी इजाजत दिंदी बेशक हुण अनलिमिटेड जिहड़ी आ गवर्नमेंट ने साइन किया कैनेडा दे नाल लेकिन पंजाब गवर्नमेंट का फर्ज बनता कि जो साड़ी राज इंडिया च बन पंजाब स्टेट उहदे नाल बहुत वड्डे लेवल ते इकोनॉमिकली जिहड़ा हैगा फायदा हो सकदा। इस गल लई असीं तुहाडे कोल मंग करदे हां कि यह जी मिनिस्ट्री है एनआरआई मिनिस्ट्री है वाधू चार्ज नाल नहीं ये घट्टो घट भी तुसीं आईएफएस लेवल दे 10 ऑफिसर जां हर जिले लई तैनात करके 25-30 बंदियां दा ऐसा एजुकेटेड ग्रुप होवे जिहड़ा पूरी दुनिया का जो 36 मिलियन लोगों नूं तुसीं डील करना तो बहुत वड्डा तुहाडे लई एसेट बन सकदा दुनिया दे विच। पंजाब की हर प्रॉब्लम जिहड़ी है ना जो इन्ने लोग जिहड़े आ जे 1,000 डॉलर दे दें तो पंजाब का 3 लाख करोड़ रुपया कर्जा तुहाडा दो दिनों च माफ हो सकता। सो ज्यादातर जिहड़ा हैगा जदों असीं इत्थों गए सी उदों कोई फ्री वे दे सहूलत नहीं सी मिलदी एक छोटी जी जमीन दे विचों भी जट परिवार जां किसानी परिवार जिहड़ा उह अपने 6-6 न्याणे पालदा सी असीं जिन्नियां मर्जी फ्री चीजां दे लईए असीं लोकां नूं जिन्नी देर तक रुजगार नहीं ना देवांगे उन्नी देर तक इहदा कोई भी जिहड़ा हैगा फायदा नहीं होना। मैं तुहानूं फिर कहिंदा रुजगार पैदा करो सानूं एवेंजुअला कंट्री दुनिया का अमीर कंट्री सी ਉਹ ਵੀ ਲੋਕਾਂ ਨੂੰ ਫ੍ਰੀ ਸਹੂਲਤਾਂ ਦਿੰਦਾ ਦਿੰਦਾ ਅੱਜ ਬੈਂਕਰਪਸੀ ਦੇ ਰਾਹ ਦੇ ਆ ਗਿਆ। ਸੋ ਸਾਡੀਆਂ ਹੋਰ ਵੀ ਬਹੁਤ ਪ੍ਰੋਬਲਮ ਜਦੋਂ ਵੀ ਕੋਈ ਹੁਣ ਕਿਸਾਨੀ ਸੰਘਰਸ਼ ਪੰਜਾਬ ਦੇ ਵਿੱਚ ਲੜਿਆ ਕੈਨੇਡਾ ਦੇ ਲੋਕਾਂ ਨੇ ਮਦਦ ਕੀਤੀ ਫਾਈਨੈਂਸ਼ਲੀ ਲੇਕਿਨ ਉਹਦਾ ਜਿਹੜਾ ਹੈਗਾ ਨੁਕਸਾਨ ਸਾਨੂੰ ਸਾਰੇ ਪੰਜਾਬੀਆਂ ਨੂੰ ਉੱਥੇ ਭੋਗਣਾ ਪੈ ਰਿਹਾ। ਸਾਨੂੰ 3-3 ਮਹੀਨੇ 4-4 ਮਹੀਨੇ ਕੋਈ ਵੀਜ਼ਾ ਨਹੀਂ ਮਿਲਦਾ ਸਾਡੇ ਨਾਲ ਜਿਹੜੀ ਆ ਅਫਗਾਨਿਸਤਾਨ ਨਾਲ ਮਾੜੀ ਜਿਹੜੀ ਵਤੀਰਾ ਹੋ ਰਿਹਾ ਅਸੀਂ ਕਿਹਦੇ ਕੋਲ ਦੁੱਖ ਹੋਈਏ ਕੋਈ ਸੁਣਨ ਵਾਲਾ ਹੀ ਨਹੀਂ। ਜੇ ਐਨਆਰਆਈ ਮਹਿਕਮੇ ਦਾ ਮੰਤਰੀ ਬਣਾ ਇਹਦੇ ਚ ਹਰ ਚੀਜ਼ ਦਾ ਲੋਕਾਂ ਨੂੰ ਜਿਹੜਾ ਹੈਗਾ ਇੱਕ ਕਾਲ ਕਰੋ ਆਵੇ। ਮੈਂ ਤੁਹਾਨੂੰ ਪੰਜਾਬ ਦੀ ਮੈਂ ਮੰਨਦਾ ਅਸੀਂ ਵੀ ਬਦਲਾਓ ਦੇਖਿਆ ਕਿ ਬਦਲਾਓ ਆਏਗਾ 15-15 ਦਿਨ ਕਿਸੇ ਅਫਸਰ ਨੂੰ ਤੁਸੀਂ ਮੇਰਾ ਸ਼ਹਿਰ ਨਕੋਦਰ ਪੈਂਦਾ ਮੈਂ 15 ਦਿਨ ਡੀਸੀ ਸਾਹਿਬ ਨੂੰ ਜਲੰਧਰ ਵਾਲਿਆਂ ਨੂੰ ਕਹਿ ਕੇ ਇੰਤਕਾਲ ਕਰਾਇਆ ਭਰਾਵਾਂ ਨੇ ਐਸੇ ਤਹਿਸੀਲਦਾਰ ਉੱਥੇ ਨਹੀਂ ਆਣ ਕੇ ਬਹਿੰਦੇ ਕਾਨੂੰਨ ਦੇ ਉੱਥੇ ਨਹੀਂ ਬਹਿੰਦੇ ਪਟਵਾਰੀ ਉੱਥੇ ਨਹੀਂ ਆਉਂਦੇ ਮਹੀਨੇ ਨਹੀਂ ਆਏ ਕਿੱਥੇ ਜਾਈਏ। ਸੋ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਸਾਡੀਆਂ ਹੋਰ ਵੀ ਲੱਖਾਂ ਪ੍ਰੋਬਲਮਾਂ ਜਿਹੜੀਆਂ ਪਹਿਲਾਂ ਚਲੋ ਮੋਦੀ ਸਾਹਿਬ ਨੇ ਬਹੁਤ ਉਹਨਾਂ ਦਾ ਧੰਨਵਾਦ ਆ ਉਹਨਾਂ ਨੇ ਬਲੈਕ ਲਿਸਟਾਂ ਖਤਮ ਕੀਤੀਆਂ 84 ਦੇ ਵਿੱਚ ਇੱਥੇ ਦੇ ਲੋਕਾਂ ਦੀ ਖਾਤਰ ਅਸੀਂ ਉੱਥੇ ਆਵਾਜ਼ ਬਣੇ ਅੱਜ ਸਿੱਖ ਡਾਇਸਪੋਰਾ ਪੂਰੀ ਦੁਨੀਆ ਤੇ ਆਪਣੀ ਤਾਕਤ ਰੱਖਦਾ ਔਰ ਮੀਡੀਆ ਚ ਵੀ ਹਰ ਲੈਵਲ ਦੀ ਗਵਰਨਮੈਂਟ ਚ ਵੀ ਉਹ ਚਾਹੇ ਮਿਨਿਸਟਰ ਹੋਵੇ ਚਾਹੇ ਪ੍ਰੋਵਿੰਸ਼ੀਅਲ ਹੋਵੇ ਚਾਹੇ ਫੈਡਰਲ ਹੋਵੇ ਤੁਸੀਂ ਸਾਡੇ ਇੱਥੇ ਉਹ ਕਹਿੰਦੇ ਜਿਹਨਾਂ ਦੇ ਪੇਕੇ ਤਕੜੇ ਹੁੰਦੇ ਕੁੜੀਆਂ ਸਾਰੀ ਵੱਸ ਜਾਂਦੀਆਂ ਪਰ ਸਾਨੂੰ ਸਾਡੇ ਪੇਕਿਆਂ ਦੇ ਅੱਜ ਤੱਕ ਵੀ ਕੋਈ ਵੀ ਸਰਕਾਰ ਜਦੋਂ ਆਉਂਦੀ ਆਪਦੀ ਸੁਣਾ ਕੇ ਚੱਲ ਜਾਂਦੀ ਸਾਡੀ ਕੋਈ ਉੱਥੇ ਨਹੀਂ ਸੁਣਦਾ। ਔਰ ਮੈਨੂੰ 40 ਸਾਲ ਹੋ ਗਏ ਉੱਥੇ ਮੀਡੀਆ ਦੇ ਵਿੱਚ ਕੰਮ ਕਰਦਾ ਰੇਡੀਓ ਸਟੇਸ਼ਨ ਚਲਾਉਂਦਾ ਹਰ ਰੋਜ਼ ਲੋਕਾਂ ਦੀਆਂ ਪ੍ਰੋਬਲਮ ਜਿਹੜੀਆਂ ਸੁਣਦੇ ਹਾਂ ਅੱਜ ਵੀ ਬਹੁਤ ਸਾਰੇ ਲੋਕ ਆਪਣੀਆਂ ਪ੍ਰੋਬਲਮ ਲੈ ਕੇ ਆਏ ਆ ਪਰ ਜੇ ਤੁਸੀਂ ਜਰਨਲ ਤੌਰ ਤੇ ਇਹਦਾ ਹੱਲ ਕਰਦੇ ਹੋ ਨਾ ਤੇ ਤੁਹਾਨੂੰ ਆ ਮੀਟਿੰਗਾਂ ਕਰਨ ਦੀ ਲੋੜ ਨਹੀਂ ਬਣਗੀ ਲੋਕ ਆਉਣ ਵਾਲੇ ਸਮੇਂ ਤੱਕ ਯਾਦ ਰੱਖਣਗੇ ਪੰਜਾਬ ਦੇ ਜਿੰਨੇ ਵੀ ਪੋਲੀਟੀਸ਼ੀਅਨ ਪਹਿਲਾਂ ਹੋਏ ਆ ਉਹ ਪੋਲੀਟੀਸ਼ੀਅਨ ਹੋਏ ਆ ਸਾਨੂੰ ਲੀਡਰ ਚਾਹੀਦਾ ਜਿਹੜਾ ਕੌਮ ਨੂੰ ਲੀਡ ਕਰਕੇ ਦਿਖਾਵੇ। ਸੋ ਤੁਹਾਡੇ ਤੋਂ ਉਮੀਦ ਰੱਖਦੇ ਹਾਂ ਮਸਲੇ ਇੰਨੇ ਜ਼ਿਆਦਾ ਵਾ ਮੈਂ ਤੁਹਾਡੇ ਨਾਲ ਪਰਸਨਲ ਤੌਰ ਤੇ ਚੰਡੀਗੜ੍ਹ ਵਿੱਚ ਬੈਠ ਕੇ ਕੱਲੀ ਵੀਜ਼ਿਆਂ ਦੀ ਨਹੀਂ ਸਾਡੀਆਂ ਹੋਰ ਲੱਖਾਂ ਪ੍ਰੋਬਲਮ ਆ ਜਿਹੜੀਆਂ ਮੈਂ ਇੱਕ ਇੱਕ ਮਿੰਟ ਚ ਤੁਸੀਂ 2 ਮਿੰਟ ਕਿਹਾ ਮੈਂ ਸਮਾਂ ਜ਼ਿਆਦਾ ਲੈ ਗਿਆ ਪਰ ਜੇ ਤੁਸੀਂ ਉਹੀ ਚਾਹੁੰਦੇ ਆ ਤੇ ਮੈਂ ਇੱਕ ਇੱਕ ਮਸਲਾ ਜਿਹੜਾ ਹੈਗਾ ਮੈਨੂੰ ਜ਼ਬਾਨੀ ਯਾਦ ਆ ਮੀਡੀਆ ਦੇ ਵਿੱਚ ਹੋਣ ਕਰਕੇ ਲੋਕ ਉੱਥੇ ਕੋਈ ਆਪਣਾ ਮਾਂ ਪਿਓ ਦੇ ਫੁੱਲ ਲੈ ਕੇ ਬੈਠਾ ਕਿ ਮੈਂ ਕੀਰਤਪੁਰ ਸਾਹਿਬ ਪਾਉਣਾ ਵੀਜ਼ਾ ਨਹੀਂ ਮਿਲਦਾ ਸਾਡੀ ਆਵਾਜ਼ ਉੱਥੇ ਚੱਕਣੀ ਕਹਿੰਦੇ ਆ
सो एक प्रॉब्लम नहीं, मैं तुहाडे नाल परसनल लैवल ते बहुत सारियां पंजाबियां दियां प्रॉब्लम जिहड़ियां मैं तुहाडे ध्यान च लियाउणा चाहुंदा। सो एन आर आई जिहड़ा हैगा महकमा सरदार भगवंत सिंह मान नूं कह के इहदे विच बहुत वड्डी जिहड़ा बदलाव करन दी लोड़ आ, तुहानूं असीं चौक कर दांगे वी किहड़े किहड़े महकमयां दे विच जिहड़ा हैगा। और पंजाब दे विच जेकर तुसीं फ्लाइट कारगो फ्लाइट पैसेंजर फ्लाइट चला लोगे, मैं गरंटी करना पंजाब तुसी ताडे को साल हो गया, चार सालां दे विच तुसी लोकां नूं बदलाव दे सकदे हो। सो इस गल्लां दे ख्याल रखो। बाकी मैं चंडीगढ़ मिलके ताडे ध्यान च होर बहुत सारे साडे मसले आ उह जिहड़े लिआवांगा। मैनूं समां देण लई मंत्री साहब दा ते आफिसर साहबां दा मैं तहे दिल तों धन्नवाद करदा। जे कोई मेरे कोलों गलत बोलिया गया होवे किहनां दा जा सकां, आप सब नूं मेरे वल्लों सति श्री अकाल। कनेडा तो सुखी पाठ अपने विचार रखे। हम सब तो पहले सारे प्यार भरी सत श्रीकाल जी। मैं धन्यवादी हाँ मिनिस्टर साहब का जिन्होंने एक उपराला किया है। बहुत सारे मसले ने जिस तरह गिल भाजी कह के गए ने, तो मैं अज आस है कि अज का जो समागम है ये बहुत सारे मसले हल हो गए और आने वाले टाइम लिए इस समागम तो सू बहुत कुछ सीखने की लोड़ होगी कि आने वाले टाइम के एन आर आई लिए की कर सकते हैं। एक दो मैं बड़ा ब्रीफ ही रहा। मिनिस्टर साहब एक चीज मैं थोड़े जानने जरूर लियानी चाहना, मैं खुद 50 साल तो कैनेडा में रह रहा, वधिया बिजनेस चलता सब कुछ ठीक है। जिस दिन 50 साल पहला मैं कैनेडा गया सी ना, मेरे बापू ने एक किला बेचिया से, उस तो बाद कैनेडा जाके सैट हो गए, कैनेडा का पासपोर्ट ला लिया। अज भी मैं तरसदा अपने बापू का किला मोड़ के लैन ले, पर मैं ला नहीं सकता करके मैं कनेडियन हाँ। ये चीज नूं सानू क्योंकि असीं जिमीदारां दे पुत्तां खेतां नाल सानू प्यार आ। बहुत सारे लोग ने उत्थे जिहड़े कैनेडा विच बैठे अपने पिंडां दे विच जायदादां लैणियां चाहुंदे ने, पैसे इनवैसटमेंट करनी चाहुंदे ने, पर लै नहीं सकदे हैगे। मैं इह बहुत ही गंभीर गल हैगी आ जिहदे नाल साडे पंजाब नूं बड़ा फायदा हो सकता है। ते बाकी गल्लां जिहड़ियां मनिंदर भाजी ने कहियां उदू होर बहुत सारियां ने कि असीं बहुता नहीं टाइम लाना चाहते, असीं चाहते साडे भरावां दे भैणां दे मसले अज हल किए जाण। सो एक बार फिर अज दे सम्मेलन लई मैं तुहानूं मुबारकबाद दिंदा, ते आने वाले टाइम दे विच वी इदां दीआं होर वी वधिया वधिया चीजां तुसीं लै के आओ। ते एन आर आईज वी लव दिस पंजाब, वी लव यू गाइस, वी वांट टू इन्वेस्ट आवर मनी हियर, बट सानू थोड़ा जा थां तां दिओ, सानू थोड़ा जा प्यार तां दिओ, सानू थोड़ी जी सिक्योरिटी तां दिओ। मैं खुद उत्थे 400 मेरे कोल एम्पलॉई ने, मैं इत्थे आके 200 बंदा थले जोड़दा, कल नू बड़ा कर सकदा, पर किदां करां इत्थे दा सिस्टम जिहड़ा ओह सानू लाज बने दिंदा। सो वंस अगेन थैंक यू वेरी मच फॉर द टाइम एंड गॉड ब्लेस एवरीवन। गिल भाजी दा ते बट साहब दा बहुत धन्नवाद, उन्हां ने बड़े अच्छे विचार जिहड़े दित्ते आ। ਐਤਕਾਂ ਅਸੀਂ ਜਦੋਂ ਮੀਟਿੰਗ ਕੀਤੀ ਸੀਗੀ ਤੇ ਮੇਰੇ ਨਾਲ ਬੈਠੇ ਅਫਸਰ ਜਿਹੜੀ ਬਾਠ ਸਾਹਿਬ ਇਸ਼ੂ ਉਠਾ ਕੇ ਗਏ ਆ ਕਿ ਬਾਹਰ ਦਾ ਜਿਹੜਾ ਸਿਟੀਜ਼ਨ ਇੱਥੇ ਆਪਣੀ ਖੇਤੀ ਦੀ ਜ਼ਮੀਨ ਨਹੀਂ ਲੈ ਸਕਦਾ, ਤੋ ਅਸੀਂ ਆਪਣੀ ਸਰਕਾਰ 'ਚ ਵੀ ਤੇ ਸੈਂਟਰ ਸਰਕਾਰ 'ਚ ਵੀ ਇਸ ਚੀਜ਼ ਨੂੰ ਪੁੱਟ ਕਰਦੇ ਹਾਂ ਕਿ ਇਹ ਚੀਜ਼ ਖਤਮ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਹੀ ਭਰਾ ਆ ਕੇ ਆਪਣੀ ਜ਼ਮੀਨ ਲੈ ਸਕਣ। ਉਹਦੇ ਇੱਕ ਹੋਰ ਬੜਾ ਮਤਲਬ ਅਸੀਂ ਦੇਖਿਆ ਸੀਗਾ, ਕਾਫੀ ਮੈਂ ਉੱਥੇ ਸਰਚ ਕੀਤੀ ਕਿ ਉਹ ਵੇਚ ਸਕਦੇ ਆ, ਉਹ ਵੇਚ ਦਿੰਦੇ ਪਰ ਲੈ ਨਹੀਂ ਸਕਦੇ। ਬਹੁਤ ਲੋਕ ਇੱਥੋਂ ਜ਼ਮੀਨਾਂ ਵੇਚੀ ਜਾਂਦੇ ਪਰ ਜਦੋਂ ਲੈਂਦੇ ਆ ਕਹਿੰਦੇ ਤੁਸੀਂ ਸਿਟੀਜ਼ਨ ਦੇ, ਤੁਸੀਂ ਅਮਰੀਕਾ ਦੇ ਸਿਟੀਜ਼ਨ ਦੇ, ਕੈਨੇਡਾ ਦੇ ਸਿਟੀਜ਼ਨ ਦੇ। ਮੈਂ ਆਪ ਅਮਰੀਕਾ ਤੋਂ ਆਇਆ ਸਿਟੀਜ਼ਨ ਸੀ, ਉਦੋਂ ਮੈਂ ਇੱਕ ਜ਼ਮੀਨ ਲੈਣੀ ਸੀ 10 ਕਿੱਲਾ ਮੇਰੇ ਘਰ ਦੇ ਨਾਲ ਲੱਗਦਾ, ਤੇ ਮੈਂ ਆਪਣੀ ਮਾਤਾ ਦੇ ਨਾਂ ਕਰਾਈ, ਉਹ ਮੈਨੂੰ ਕਹਿੰਦਾ ਤਹਿਸੀਲਦਾਰ ਤੁਸੀਂ ਤੇ ਸਿਟੀਜ਼ਨ ਜੀ ਤੁਸੀਂ ਨਹੀਂ ਲੈ ਸਕਦੇ। ਸੋ ਇਹ ਜਿਹੜੀਆਂ ਚੀਜ਼ਾਂ ਆਪਾਂ ਹੱਲ ਕਰਾਂਗੇ। ਜਿਹੜੀ ਮਨਿੰਦਰ ਭਾਜੀ ਨੇ ਗੱਲ ਕੀਤੀ ਆ ਕਾਰਗੋ ਵਾਲੀ, ਇਹ ਮੈਂ 2.5 ਮਹੀਨੇ ਪਹਿਲਾਂ ਅਸੀਂ ਐਨ ਆਰ ਆਈ ਮਿਨਿਸਟਰ ਨੂੰ ਮੈਂ ਦਿੱਲੀ ਮਿਲ ਕੇ ਆਇਆ ਸੀ, ਕਿਉਂਕਿ ਐਨ ਆਰ ਆਈ ਦੇ ਨਾ ਕੁਛ ਮਸਲੇ ਜਿਹੜੇ ਆ ਕੁਛ ਸਟੇਟ ਦੇ ਨਾਲ ਸੰਬੰਧਿਤ ਨੇ, ਕੁਛ ਮਤਲਬ ਉੱਤੇ ਭਾਰਤ ਸਰਕਾਰ ਦੇ ਨਾਲ ਸੰਬੰਧਿਤ ਨੇ। ਤੇ ਮੈਂ ਉਦੋਂ ਵੀ ਇੱਕ ਕਾਰਗੋ ਵਾਲਾ ਇਸ਼ੂ ਤੇ ਅੰਮ੍ਰਿਤਸਰ ਇੰਟਰਨੈਸ਼ਨਲ ਵਾਲਾ ਇਸ਼ੂ ਜਿਹੜਾ ਮੈਂ ਐਨ ਆਰ ਆਈ ਮਿਨਿਸਟਰ ਨੂੰ ਕਿਹਾ ਸੀਗਾ ਕਿ ਸਾਡੀ ਇਹ ਬਹੁਤ ਵੱਡੀ ਪ੍ਰੋਬਲਮ ਹੈ, ਇਹਨੂੰ ਜਿਹੜਾ ਹੱਲ ਕੀਤਾ ਜਾਵੇ। ਔਰ ਸ਼ਾਇਦ ਇਹਨਾਂ ਨੂੰ ਵੀ ਪਤਾ, ਮੈਂ ਖੁਦ ਖੇਤੀ ਕਰਦਾ ਸੀ ਖੀਰੇ ਦੀ, ਤੇ ਡਬਈ ਦੇ ਵਿੱਚ ਖੀਰੇ ਦਾ ਮੁੱਲ ਜਿਹੜਾ ਸੀਗਾ, ਮੈਨੂੰ ਇੱਥੋਂ ਕਹਿੰਦੇ ਸੀ ਡਬਈ ਲੈ ਜਾ ਕਰੋ, ਡਬਈ ਦੇ ਵਿੱਚ 42 ਰੁਪਈਏ ਕਿਲੋ ਮੁੱਲ ਸੀਗਾ ਤੇ ਕਾਰਗੋ ਦਾ ਰੇਟ ਜਿਹੜਾ 44 ਰੁਪਈਏ ਸੀਗਾ, ਤੇ ਮੈਂ ਉਹਨੂੰ ਕਿਹਾ ਵੀ ਤਾਂ ਖੜੀ ਨਹੀਂ ਜਾ ਸਕਦੀ। ਸੋ ਮੈਂ ਐਲਕਾ ਵੀ ਮਿਨਿਸਟਰ ਨੂੰ ਕਿਹਾ ਸੀਗਾ, ਬਟ ਅਸੀਂ ਪੂਰੇ ਇੱਕ ਚੰਗੇ ਢੰਗ ਦੇ ਨਾਲ ਦੇਖੋ
यह साड़ी शुरुआत है मान सरकार की। मैं बहुत ज्यादा गप्पां लाने वाला बंदा नहीं, मैं काम करने वाला बंदा है, मैं प्रैक्टिकल बंदा है, आम बंदा मैं। यह साड़ी अज शुरुआत है जेडे अफसर साहबान तुहाडे सामने बिठाए है, क्योंकि एनआरआई भी हुंदा कि साड़ी कोई गल नहीं सुनता है, भी सच है, बहुत लोगों नूं फेरे पैंदे आ। मैं यही सोचा सीगा कि सरकार जिहड़ी है एनआरआई दे सामने बैठे उन्होंने मसले हल करे। सो अज साड़ी शुरुआत है, यह शुरुआत की पहला स्टेप ही तुसीं समझ लो, पर अगे अगे तुसीं देखियो जो तुसीं साडे तों आसा करदे हो। सर साडा अकाली कांग्रेसियां वाला कोई कल्चर नहीं, प्रैक्टिकल चीजां तुहानूं करके दिखावांगे कि आ लो जी आ चक्को आ तुहाडा करता काम। सो उहदा इह पहला पार्ट है कि अज सारे असीं अफसर डीसी एसएसपी एडीजीपी सब लैके आए हैं कि भी साडे भैण भरावां दे जिहड़े मसले आ उह हल होण। जिहड़े लोग कहिंदे आ कि सानूं तहसील च जी एसडीएम साहब दे दफ्तर च, यह सच भी है, मैनूं पता इदां हुंदा है, इहनूं चीजां नूं असीं खत्म कर रहे हां। ਤੁਸੀਂ ਗਿੱਲ ਸਾਹਿਬ ਨੇ ਕਿਹਾ ਕਿ ਕਿਹਦੇ ਕੋਲ ਜਾਈਏ, ਉਹਨਾਂ ਦੀ ਗੱਲ ਸੱਚੀ ਹੈ। ਬਿਊਰੋਕਰੇਸੀ ਤੋਂ ਲੋਕ ਤਪ ਜਾਂਦੇ ਆ, ਸੱਤ ਜਾਂਦੇ ਆ, ਬਾਹਰੋਂ ਆਇਆ ਬੰਦਾ ਮਹੀਨੇ ਲਈ ਆਉਂਦਾ, ਡੇਢ ਮਹੀਨੇ ਲਈ ਆਉਂਦਾ, ਚਲਿਆ ਜਾਂਦਾ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਕਿਹੜੇ ਅਫਸਰ ਤੋਂ ਨਹੀਂ ਆਉਣਾ? ਤੁਹਾਨੂੰ ਕੋਈ ਸਮੱਸਿਆ ਆਉਂਦੀ ਹੈ, ਪੰਜਾਬ ਦੇ ਮੁੱਖ ਮੰਤਰੀ ਕੋਲ ਆਉਂਦੀ ਤੇ ਮੇਰੇ 24 ਘੰਟੇ ਤੁਹਾਡੇ ਲਈ ਦਰਵਾਜ਼ੇ ਖੁੱਲੇ ਆ। ਮੈਂ ਤੁਹਾਡੇ ਨਾਲ ਜਾ ਕੇ ਤੁਹਾਡਾ ਕੰਮ ਕਰਾਊਂਗਾ, ਭਾਵੇਂ ਜੋ ਬੱਚੇ ਮੈਂ ਚੱਲੂ ਤੁਹਾਡੇ ਨਾਲ, ਚਾਹੇ ਨਕੋਦਰ ਜਾਣਾ ਪਏ, ਚਾਹੇ ਲੁਧਿਆਣੇ ਜਾਣਾ ਪਏ, ਕਿਤੇ ਵੀ ਜਾਣਾ ਪਏ, ਮੈਂ ਕਰਾਊਂਗਾ ਜੀ ਪਹਿਲ ਦੇ ਆਧਾਰ ਤੇ ਕੰਮ। ਜਦੋਂ ਮਰਜ਼ੀ ਆਓ, ਪਹਿਲਾਂ ਇੱਕ ਵਿੰਡੋ ਜਿਹੜੀ ਹੈ ਉਹ ਤੇ ਖੋਲੀਏ ਲੋਕਾਂ ਲਈ, ਇੱਕ ਦਰਵਾਜ਼ਾ ਤੇ ਖੋਲੀਏ, ਲੋਕਾਂ ਨੂੰ ਪਤਾ ਤਾਂ ਹੋਵੇ ਕਿ ਸਰਕਾਰ ਸਾਡੀ ਸੁਣਦੀ ਹੈ। ਸੋ ਉਹਦੀ ਅੱਜ ਪਹਿਲ ਕਦਮੀ ਜਿਹੜੀ ਅਸੀਂ ਕੀਤੀ ਹੈ, ਔਰ ਮੈਂ ਫਿਰ ਤੁਹਾਨੂੰ ਵਿਸ਼ਵਾਸ ਦਊਂਗਾ ਕਿ ਸਰਕਾਰ ਤੁਹਾਡੇ ਵਾਸਤੇ ਹੈ, ਤੁਹਾਡਾ ਹਰ ਮਸਲਾ ਹੱਲ ਕਰੂਗਾ। ਔਰ ਮੇਰਾ ਮੰਨਣਾ ਕਿ ਐਨਆਰਆਈ ਤੋਂ ਬਿਨਾਂ ਪੰਜਾਬ ਤਰੱਕੀ ਨਹੀਂ ਕਰ ਸਕਦਾ, ਜੋ ਕੋਈ ਮਰਜ਼ੀ ਬੰਦਾ ਉਸ ਫਲੋਸਫੀ ਲੈ ਕੇ। ਐਨਆਰਆਈ ਜੇ ਨਾਲ ਹੋਣਗੇ ਤੇ ਪੰਜਾਬ ਤਰੱਕੀ ਕਰੂਗਾ। ਇਸ ਕਰਕੇ ਐਨਆਰਆਈਆਂ ਨੂੰ ਅਹਿਸਾਸ ਕਰਾਉਣਾ ਕਿ ਪੰਜਾਬ ਉਹਨਾਂ ਦਾ, ਪੰਜਾਬ ਦੇ ਵਿੱਚ ਉਹਨਾਂ ਦਾ ਇਤਮਾਨ ਹਰ ਕੰਮ ਹੁੰਦਾ, ਇਹ ਸਾਡੀ ਡਿਊਟੀ ਹੈ, ਮੇਰੀ ਡਿਊਟੀ ਹੈ। ਮੈਂ ਇਹ ਕਰਨ ਦੀ 100% ਜਿਹੜੀ ਹੈ ਉਹ ਕੋਸ਼ਿਸ਼ ਕਰੂੰਗਾ, 100% ਜਿਹੜਾ ਆਪਾਂ ਡਿਲੀਵਰ ਕਰਾਂਗੇ, ਗੱਲਾਂ ਨਹੀਂ ਕਰਾਂਗੇ, ਕੰਮ ਕਰਕੇ ਦਿਖਾਵਾਂਗੇ। ਸੋ ਤੁਹਾਡਾ ਧੰਨਵਾਦ। ਜਿੱਦਾਂ ਜਿੱਦਾਂ ਨੰਬਰ ਲੱਗੇ ਆ ਡੀਸੀ ਸਾਹਿਬ ਨੂੰ ਜਲੰਧਰ ਨੂੰ, ਮੇਰੀ ਬੇਨਤੀ ਹੈ ਕਿ ਉੱਦਾਂ ਆਪਣਾ ਸਕੈਜੂਲ ਬਣਾ ਕੇ ਸਾਰਿਆਂ ਨੂੰ ਦਵਾ ਲਓ ਬਣਾਓ। ਅਤੇ ਇਸ ਪ੍ਰੋਗਰਾਮ ਦੇ ਵਿੱਚ ਐਨਆਰਆਈਜ਼ ਨੇ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕੀਤਾ। ਜ਼ਿਕਰਯੋਗ ਹੈ ਕਿ ਪੰਜਾਬ ਦੇ ਐਨਆਰਆਈ ਮਾਮਲਿਆਂ ਬਾਰੇ ਮੰਤਰੀ ਕੁਲਦੀਪ ਧਾਲੀਵਾਲ ਵੱਲੋਂ ਹੀ ਕਿਹਾ ਗਿਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜਲਦ ਹੀ ਸੂਬੇ ਵਿੱਚ ਐਨਆਰਆਈ ਸਭਾਵਾਂ ਨੂੰ ਮੁੜ ਸੁਰਜਿਤ ਕੀਤਾ ਜਾਵੇਗਾ। ਅਤੇ ਇਸ ਲੜੀ ਦੇ ਤਹਿਤ ਹੀ ਅੱਜ ਜਲੰਧਰ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ। ਕੀ ਮਸਲਾ, ਕਿਸ ਰਿਗਾਰਡਿੰਗ ਆਇਆ ਤੁਸੀਂ? ਸਾਨੂੰ ਨਾ ਜੀ 2011 ਵਿੱਚ ਪਿੰਡ ਮੁਚਰੋਵਾਲ ਤੋਂ ASI ਹਰਬੰਸ ਸਿੰਘ ਚੱਕ ਕੇ ਲੈ ਗਿਆ ਸੀ। ਉਹਨੇ ਸਾਨੂੰ ਟੋਰਚਰ ਕੀਤਾ, ਨੰਗਿਆ ਕੀਤਾ, ਜਲੀਲ ਕੀਤਾ, ਚਪੇੜਾਂ ਮਾਰੀਆਂ, ਸੈਕਚੁਅਲ ਅਸਲਤ ਕੀਤੀ ਸਾਡੀ। ਉਹਦਾ ਸਾਨੂੰ ਅਜੇ ਤੱਕ ਨਹੀਂ ਪਤਾ ਵੀ ਲੱਗਿਆ ਵੀ 2011 ਤੋਂ ਲੈ ਕੇ ਹੁਣ ਤੱਕ ਉਹਦਾ ਜਵਾਬ ਕੀ ਹੈ ਵੀ ASI ਨਾਲ ਬਣਿਆ ਕੀ। ਇਹਦੀ ਅਸੀਂ ਇਨਫੋਰਮੇਸ਼ਨ ਜਿਹੜੀ ਉਦੋਂ SSP ਨੂੰ ਦਿੱਤੀ ਸੀ, ਜਿਹੜੇ ਗੁਰਪ੍ਰੀਤ ਦਿਓ ਆ ਉਹਨਾਂ ਨੂੰ ਵੀ ਦਿੱਤੀ ਸੀ। 2 ਵਾਰੀ ਮੈਂ ਗੁਰਪ੍ਰੀਤ ਦਿਓ ਨੂੰ ਮਿਲਿਆ ਹਾਂ, 4-5 ਵਾਰੀ ਮੈਂ ਹੇਅਰ SSP ਹੁੰਦੇ ਸੀ ਉਹਨਾਂ ਨੂੰ ਮਿਲਿਆ ਹਾਂ, ਅਤੇ ਹੁਣ ਤੱਕ ਮੈਨੂੰ 11 ਸਾਲਾਂ 'ਚ ਇਹ ਨਹੀਂ ਪਤਾ ਲੱਗਾ ਵੀ ਹੋਇਆ ਕਿਉਂ ਮਿਲਿਆ ਨਾ। ਪਰ ਮੋਟਿਵ ਇਹ ਸੀ, ਮੋਟਿਵ ਸੀ ਜ਼ਮੀਨ ਦਾ, ਗੁਰਸ਼ਰਨ ਸਿੰਘ ਸੀ, ਉਹਨੇ ਮੇਰੀ ਮਾਂ ਦੀ ਜ਼ਮੀਨ ਆਪਣੀ ਭੂਆ ਦੇ ਨਾਂ ਕਰਾਈ ਸੀ। ਹੁਣ ਪਤਾ ਲੱਗਾ ਆ ਗੁਰਸ਼ਰਨ ਸਿੰਘ ਦੇ ਅੱਜ ਤੱਕ FIR ਨਹੀਂ ਹੋਈ। 1 ਸਾਲ ਹੋ ਗਿਆ ਆਪਦੀ ਸਰਕਾਰ ਆਏ ਨੂੰ, 1 ਸਾਲ ਦੇ ਵਿੱਚ ਮੈਨੂੰ ਕੰਪਲੇਂਟ ਦਿੱਤੀ ਵੀ ਗੁਰਸ਼ਰਨ ਸਿੰਘ 'ਤੇ FIR ਹੋਣੀ ਚਾਹੀਦੀ ਆ, 1 ਸਾਲ ਦੇ ਵਿੱਚ ਆਪਦੀ ਸਰਕਾਰ 'ਚ FIR ਨਾ ਹੋਏ, ਇਹ ਤਾਂ ਬਣੀ ਗੱਲ ਹੈ। ਲੇਕਿਨ 11 ਸਾਲ ਹੋ ਗਏ ਨਾ, ਤਾਂ 11 ਸਾਲ ਦੇ ਵਿੱਚ 3 ਸਰਕਾਰਾਂ ਬਦਲ ਗਈਆਂ। ਹਾਂਜੀ, 5 ਸਾਲ ਅਕਾਲੀਆਂ ਨੂੰ ਦੇਖਿਆ ਜੀ, 5 ਸਾਲ ਕਾਂਗਰਸ ਨੂੰ, 1 ਸਾਲ ਆਪਦਾ ਹੋ ਗਿਆ ਜੀ। ਅਤੇ ਹੁਣ 11 ਸਾਲਾਂ ਦੇ ਵਿੱਚ ਨਾ ਤਾਂ 5 ਸਾਲਾਂ 'ਚ ਕਾਂਗਰਸ ਨੇ ਕੁਛ ਕੀਤਾ, ਨਾ ਅਕਾਲੀਆਂ ਨੇ, ਸਾਲ ਆਪ ਨੂੰ ਆਈ ਨੂੰ ਹੋ ਗਿਆ ਆ। ਵੀ ਹੁਣ ਇੱਕ ਕੰਪਲੇਂਟ ਦਿੱਤੀ ਆ ਉਹੀ ਕੇਸ ਦੇ ਵਿੱਚੋਂ ਬੰਦੇ ਨੂੰ ਆਲਰੇਡੀ ਜੇਲ੍ਹ ਹੋਈ ਹੈ, ਸੇਮ ਕੇਸ ਆ, ਉਹਦੇ FIR ਕਿਉਂ ਨਹੀਂ ਹੋ ਰਹੀ? ਲੰਬੜਦਾਰ ਅਤੇ ਦੂਜੇ ਨਾਲ ਸਰਪੰਚ ਨਾਲ ਲੜ ਕੇ ਮੇਰੀ ਮਾਂ ਦੀ ਜ਼ਮੀਨ ਆਪਣੀ ਭੂਆ ਦੇ ਨਾਂ ਕਰਾਈ ਆ। ਸਿੰਪਲ ਗੱਲ, ਬੰਦੇ 'ਤੇ FIR ਹੋਣੀ ਚਾਹੀਦੀ। ਇਹ ਕੰਪਲੇਂਟ ਨੂੰ 1 ਸਾਲ ਹੋ ਗਿਆ, ਚੁਕਾਇਆ ਸੀ ਉਹਨੇ ਪੁਲਿਸ ਨੂੰ ਮੈਨੂੰ 11 ਸਾਲ ਪਹਿਲਾਂ। ਤੁਸੀਂ ਵਸਨੀਕ ਕਿੱਥੇ ਦੇ ਹੋ? ਮੈਂ ਕੈਨੇਡਾ ਵੈਨਕੂਵਰ ਦਾ ਵਸਨੀਕ ਹਾਂ ਜੀ। ਵੈਨਕੂਵਰ ਦੇ ਵਸਨੀਕ? ਹਾਂਜੀ। ਕਿੰਨੇ ਸਾਲਾਂ ਤੋਂ ਉੱਥੇ ਹੋ? ਮੈਂ 83 'ਚ ਕੈਨੇਡਾ ਗਿਆ ਸੀ ਜੀ। 83 'ਚ ਉੱਥੇ ਗਏ? ਹਾਂਜੀ। ਅਤੇ ਮੇਰਾ ਉੱਥੇ ਮਤਲਬ ਉੱਥੇ ਮੈਂ ਚਾਰਟਰਡ ਅਕਾਊਂਟੈਂਟ ਦੀ ਪੜ੍ਹਾਈ ਕੀਤੀ ਉਹ ਆ, ਅਤੇ ਗੁੱਡੀ ਆ ਮੇਰੀ ਉਹ ਵੀ ਡਾਕਟਰ ਆ, ਅਤੇ 2 ਬੱਚੇ ਆ, ਬਾਕੀ ਦੋ ਟੀਚਰ ਦੇ ਦੋ। ਇੱਥੇ 70 ਕਿੱਲੇ ਜ਼ਮੀਨ ਦੀ ਮੈਂ ਖੇਤੀ ਕਰਦਾ। ਤੁਹਾਡੀ ਮੰਗ ਕੀ ਹੈ ਸਰਕਾਰ? ਮੇਰੀ ਮੰਗ ਹੈ ਵੀ ਪਹਿਲਾਂ ASI ਜਿਹੜਾ ਹਰਭਜਨ ਸਿੰਘ ਆ, ਹਰਬੰਸ ਸਿੰਘ ਸੋਰੀ, ਵੀ ਉਹ ਕੀ ਕਰਦਾ, ਉਹ ਹੈ ਕਿੱਥੇ ਆ, ਮੇਰੇ ਕੇਸ ਦਾ ਬਣਿਆ ਕੀ 11 ਸਾਲਾਂ 'ਚ। ਦੂਜੀ ਮੰਗ ਇਹ ਆ ਵੀ ਜਿਹੜਾ ਗੁਰਸ਼ਰਨ ਸਿੰਘ ਅਤੇ ਪਿੰਡ ਦਾ ਜਿਹੜਾ ਸਰਪੰਚ ਅਤੇ ਪਿੰਡ ਦਾ ਜਿਹੜਾ ਲੰਬੜਦਾਰ ਆ, ਉਹ 'ਤੇ FIR ਹੋਣੀ ਚਾਹੀਦੀ ਆ, ਜਿਨ੍ਹਾਂ ਨੇ ਘਪਲਾ ਕੀਤਾ ਆ।
जेकर अज दे समय दा जिक्र करिए तां पंजाब दा जेकर कहा जावे अद्धक पंजाब क्योंकि घर तों हर एक घर तों खास करके दुआबे वाले साइड तों हर एक घर तों एक जी जो है वह बाहर नूं गया होया। कईआं नूं बहुत बहुत चिर हो गया, कई दहाके हो गए, कई पीढ़ियां उत्थे ने, हुण उत्थे ही पल वड़ रही ने, उत्थे ही कामकाज जो ने वह सामभे जा रहे हैं। लेकिन कई औकड़ा भी एन आर आईज़ नूं आउंदियां ने, भावें भारत सरकार नूं लैके होवे या भावें सूबा सरकार नूं लैके होवे। सरकार वालों एक पहलकदमी की शुरुआत की गई है, हालांकि वह आने वाले समय के किस तरीके की होगी यह तो समा दसेगा, लेकिन वह पहलकदमी किस तरीके की है यह जानने की कोशिश करांगे। साढ़े नाल एन आर आई सुखी बाट जी मौजूद ने। सर बहुत बहुत स्वागत है सब तो पहला। थैंक यू जी। सब तो पहला टेलीविजन सांझा टीवी प्यार भरी सत श्रीकाल जिन्हें भी दर्शक ने अपने जुड़े। सो अज पंजाब सरकार वालों जी एन आर आई मिलनी की शुरुआत की गई, इसनों किस तरीके नाल वेखदे? देखो बानी जी, वैसे अपने एन आर आईज़ के बहुत सारे मसले ने। अज इत्थे जलंधर दे विच एन आर आई सम्मेलन हो रहा है, एक चंगी पहलकदमी है। क्यों जे असी कुछ तुरंगे ताइयों पहुँचांगे। अज मिनिस्टर साहब ने वधिया तरीके नाल अपना भाषण दिता, अपने आने वाला कल बारे उन्हीं योजनावां सांझियां कीतियां, चंगा लगा। पर साडे मसले सिर्फ इत्थे जाके नहीं रुक जांदे हैगे, क्यों गल्लां कीतियां असीं पिछलियां सरकारां तों भी, इह गल्लां बहुत कुछ सुणियां ने, पर साडे पल्ले कुछ नहीं अंडते पैंदा। ते अज भी जोड़ा सम्मेलन होया, कुछ शिकायतां जिहड़ियां ने, कंप्लेंट्स हैगियां ने, उह सुणियां जा रहियां। आई होप इट गो वैल। ते आउण वाले कल भी असीं मतलब सदा ही पॉजिटिव रहांगे। ते इदां दे सम्मेलन जां कोई ना कोई सरकार इदां दा सिस्टम लैके आवे। ये अज का जो सम्मेलन मैं ये विच साफ करना चाहता, मैनू एक टैंपरेरी सिस्टम लगता है, पर सानू कोई ठोस सिस्टम चाहिए जिहड़ा एन आर आई नू खुली हवा मिल सके, सानू असी खुल के इत्थे साह लै सकीए। सो इदां दा जिहड़ा सम्मेलन हो रहा है चंगा हो रहा, बट लेट्स सी इन द फ्यूचर। बिल्कुल, क्योंकि कैबिनेट मंत्री ने अपने वालों इस गल का जिक्र किया कि एक विंडो ओपन करने की शुरुआत की गई है, एक द्वार खोलन की शुरुआत की गई है। लगता है कि पहला भी सरकार वालों जिमें कि कैप्टन अमरिंदर सिंह वालों एक पहलकदमी दिखाई गई थी, एन आर आईज मीट की गई थी, इदा पहलकदमी अगे होंदिया रहनगियां रेगूलर बेस दे विच, क्योंकि एन आर आईज हर महीने आते हैं, हर दिन आते हैं अपने अपने वक् वक् कंट्रियां तो, इतने इदा की कोई चीज़ होनी चाहिए जेकर सरकार को सीधी गलबात पहुंची जा सके। हाँ बिल्कुल जी। देखो जी, बहुत सिंपल गल है, जिहड़े जिन्ने भी एन आर आईज़ दे दुनिया भर के किसी भी मुल्क विच बसे ने, वो पंजाब नूं बड़ा प्यार करदे ने, पर इत्थे दा जो ढांचा है, सिस्टम है, वो सानूं इंज लगदा वी असीं बली दे बकरे हाँ। जदों असीं पंजाब आने हाँ, असीं इह सोने की खाण हाँ, इत्थे दे सिस्टम लई हर एक सानूं इह कहिंदा वी आया तां की लैके आया, चलिया तां की दे के चलिया। सो ये चीज़ का जिन्ना चिर बदलाव नहीं हुंदा, बेशक असीं पंजाब नूं बहुत प्यार करते हैं, पर साडे मुल्कां दे विच कैनेडा, अमेरिका, आस्ट्रेलिया, जर्मनी, जिथे भी तुसीं कहो, बहुत सारे लोग ने जिहड़े पंजाब नूं कल्ला प्यार नहीं करते, इत्थे इनवैसट भी करना चाहते हैं, पर जेकर उन्हां नूं सखावां साह इत्थे मिलेगा फिर ही असीं उह चीज़ कर पावांगे। एंड सरकारां नूं असीं बड़ियां अगे भी बेनतियां कीतियां, अज भी कर रहे हैं, होपफुली वी विल कम अप विद समथिंग। जेकर कहा जाए कि कम्युनिकेशन गैप है सरकारां दे विचाले ते एनआरआईज़ दे विचाले, तो उन्हें लगता है कि वह हुण फिल हो जाएगा? देखो जी, आस ते होनी चाहिए सदा ही, जो कोई पहलकदमी कर रहा, जे गवर्नमेंट ने यह पांच सम्मेलन कर रहे ने, कुछ होने की आस ते सानू जरूर रखनी चाहिए, सानू ना पक्षी सोचने दे विच करनी चाहिए, और इन्नी जल्दी भी सिस्टम नहीं चेंज हो जाएगा ओवरनाइट दे विच। लेट्स सी, जिस तरह कैबिनेट मिनिस्टर ने कहा कि असी एक सिस्टम तैयार कर रहे हैं, एक नवी विंडो खोल रहे हैं, तो आने वाले कल दे विच जरूर पता लगेगा कि वह कैड़ी विंडो है, तो उहदे विच एन आर आईज लई की कुछ उहदे विच हैगा है, आने वाला टाइम वो जरूर दसेगा। एक सवाल जरूर बनता है इतने कि मंगा तो बहुत सारे, जिमें जिक्र भी कई बार तुहाडे वालों किया गया, मनिंदर गिल जी वालों किया गया, सो मंगा तो बहुत सारिया रखी, लेकिन सब तो पहली जिसकी शुरुआत होनी चाहिए है, जिस एन आर आईज़ को लगेगा कि असी सरकार ते भरोसा कर सकते हैं, जो एक दोहां पक्षों का रिश्ता मजबूत होने की शुरुआत, वो किस तरीके नाल हो सकती? मेरे हिसाब ना वैसे पहला भी ये कोशिशां हुई पर फेल होंदियां रहियां, क्योंकि जिहड़े एन आर आईज़ की स्पैशल बैंक को स्थापित की जाए, जिथे एन आर आईज़ आन अपनी स्टेट उत्थे ही कम्युनिकेशन होए, उन्होंने रेगुलर सिस्टम दे विच ना जाना पवे, जे उन्होंने थाने की कोई मुश्किल है तो उन्होंने रेगुलर थाने ना जाना पवे। बेशक इस दे विच कोशिशां कीतियां गईयां पर वो कामयाब नहीं हुई, जे कोर्ट का कोई केस हैगा तो उन्होंने डायरैक्टली वो कोर्ट एक स्पैशल होवे जिहड़ा एन आर आईज़ लई जल्दी दे विच, क्यों असीं पांच चार हफ्तियां लई असीं आने हाँ, साढ़े को छे महीने तो होंगे नहीं गए। सो इस करके उन्होंने स्पीड अप जे किया जाए एन आर आईज़ की। मैनू इत्थे वैसे जिक्र करदे नूं एक मतलब मेरी जिन्नी कि नॉलेज है,
ਕਿ ਐਨ ਆਰ ਆਈ ਦੇ ਜਿਹੜੇ ਮੋਸਟ ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ ਉਹ ਉਹਨਾਂ ਦੀ ਪ੍ਰੋਪਰਟੀਜ਼ ਆ ਹੈ ਨਾ, ਅਤੇ ਉਹ ਪ੍ਰੋਪਰਟੀ ਨੂੰ ਆਪਣੀ ਨੂੰ ਉਹ ਛੱਡਣਾ ਵੀ ਨਹੀਂ ਚਾਹੁੰਦੇ ਕਿ ਉਹਨਾਂ ਦਾ ਲਗਾਓ ਹੋਏ ਉਹਦੇ ਨਾਲ ਰਾਈਟ, ਅਤੇ ਜਦੋਂ ਉਹ ਉਹਨਾਂ ਨੂੰ ਕੁਛ ਮਿਲ ਨਹੀਂ ਰਿਹਾ ਤਾਂ ਉਹ ਅੱਕ ਵੀ ਜਾਂਦੇ ਨੇ। ਇੱਕ ਇਹ ਵਨ ਆਫ ਦਾ ਰੀਜ਼ਨ ਹੈ ਕਿ ਬਹੁਤ ਸਾਰੇ ਐਨ ਆਰ ਆਈਜ਼ ਬਾਹਰ ਬੈਠੇ ਉਹ ਪੰਜਾਬ ਦੇ ਵਿੱਚ ਆਪਣੀਆਂ ਜਾਇਦਾਦਾਂ ਵੇਚ ਵੇਚ ਕੇ ਆਪਣੇ ਪੈਸੇ ਬਾਹਰ ਲਿਜਾ ਰਹੇ ਨੇ। ਇਹ ਇੱਕ ਤਾਂ ਉਹਦੇ ਨਾਲ ਮੇਰੇ ਪੰਜਾਬ ਨੂੰ ਬੜਾ ਘਾਟਾ ਪੈ ਰਿਹਾ ਜਿਹਨੂੰ ਮੈਂ ਬੜਾ ਪਿਆਰ ਕਰਦਾ। ਦੂਸਰਾ ਜਿਹੜੇ ਉਹ ਜਿਹੜੇ ਉੱਥੋਂ ਪੈਸੇ ਆਉਣੇ ਸੀ ਇਕੱਲੇ ਹੁਣ ਤਾਂ ਗਏ ਨੇ ਨਾ, ਜਿਹੜੇ ਆਉਣੇ ਸੀ ਇੱਥੇ ਆ ਕੇ ਕਿਸੇ ਵੀ ਬਿਜ਼ਨਸ ਦੇ ਵਿੱਚ ਇਨਵੈਸਟ ਕਰਨ ਲਈ ਉਹ ਵੀ ਗਏ। ਸੋ ਪੰਜਾਬ ਨੂੰ ਦੋ ਪਾਸਿਆਂ ਤੋਂ ਘਾਟਾ ਪੈਂਦਾ। ਅਤੇ ਤੀਸਰਾ ਜਿਹੜਾ ਐੱਨ ਆਰ ਆਈ ਆ ਉਹਦਾ ਮਾਨਸਿਕ ਜਿਹੜੀ ਆ ਜਿਹੜਾ ਕੋਈ ਪੰਜਾਬ ਨਾਲ ਜੁੜਿਆ ਹੋਇਆ ਹੈ ਉਹਨੂੰ ਇਹ ਚੀਜ਼ ਦੀ ਸਦਾ ਹੀ ਰਹੇਗੀ ਵੀ ਮੈਂ ਪੰਜਾਬ ਲਈ ਕੁਛ ਕਰ ਪਾਉਂਦਾ, ਮੈਂ ਉੱਥੇ ਬਿਜ਼ਨਸ ਚਲਾਉਂਦਾ, ਮੈਂ ਉੱਥੇ ਕੋਈ ਫੈਕਟਰੀ ਲਾਉਂਦਾ। ਉਹ ਉਹਨੂੰ ਸਾਰੀ ਉਮਰ ਹੀ ਉਹ ਵੱਡ ਵੱਡ ਖਾਂਦੀ ਰਹੇਗੀ ਵੀ ਮੈਂ ਕਰ ਨਹੀਂ ਸਕਿਆ। ਸੋ ਆਈ ਹੋਪ ਇਟਸ ਗੋ ਵੈਲ। ਬਿਲਕੁਲ, ਕਿਤੇ ਨਾ ਕਿਤੇ ਇਹ ਚੀਜ਼ਾਂ ਨੇ ਕਿ ਭਾਵੇਂ ਜਿਹੜੇ ਨੇ ਲੋਕ ਪੰਜਾਬ ਦੇ ਉਹ ਪੰਜਾਬ ਤੋਂ ਦੂਜੀ ਕੰਟਰੀਜ਼ ਦੇ ਵੱਲ ਚਲੇ ਗਏ ਨੇ, ਉੱਥੇ ਰਹਿ ਰਹੇ ਨੇ, ਉੱਥੇ ਵੱਸ ਰਹੇ ਨੇ, ਲੇਕਿਨ ਅੱਜ ਵੀ ਉਹਨਾਂ ਦੀਆਂ ਜੜ੍ਹਾਂ, ਅੱਜ ਵੀ ਉਹਨਾਂ ਦੀ ਮਿੱਟੀ, ਅੱਜ ਵੀ ਉਹਨਾਂ ਦੀ ਰੂਹ ਆਪਣੇ ਪੰਜਾਬ ਦੇ ਨਾਲ ਵੱਸਦੀ ਹੈ, ਜੋ ਪੰਜਾਬ ਦੇ ਲਈ ਸੱਚਮੁੱਚ ਸੋਚਦੇ ਨੇ ਔਰ ਪੰਜਾਬ ਨੂੰ ਸੱਚਮੁੱਚ ਸੋਨੇ ਦੀ ਚਿੜੀ ਬਣਦਾ ਹੋਇਆ ਵੇਖਣਾ ਚਾਹੁੰਦੇ ਆ। ਸੋ ਅੱਜ ਜਿਸ ਤਰੀਕੇ ਦੇ ਨਾਲ ਸਰਕਾਰ ਵੱਲੋਂ ਇੱਕ ਸ਼ੁਰੂਆਤ ਕੀਤੀ ਗਈ ਹੈ ਐੱਨ ਆਰ ਆਈ ਮਿਲਣੀ ਦੀ, ਜਿਵੇਂ ਸੁਖੀ ਬਾਟ ਜੀ ਹੋਰਾਂ ਨੇ ਕਿਹਾ ਕਿ ਉਮੀਦ ਇੱਕ ਜਗਦੀ ਹੈ ਕਿ ਇਸ ਦੇ ਨਾਲ ਆਉਣ ਵਾਲਾ ਜੋ ਭਵਿੱਖ ਹੈ ਉਹ ਸੋਹਣਾ ਹੋਵੇਗਾ। ਸਰ ਬਹੁਤ ਬਹੁਤ ਧੰਨਵਾਦ। ਥੈਂਕ ਯੂ ਜੀ, ਧੰਨਵਾਦ ਸਾਰੇ। ਮੰਤਰੀ ਧਾਲੀਵਾਲ ਨੇ ਪੰਜਾਬ ਸਿਵਲ ਸਕੱਤਰੇਤ ਵਿਖੇ ਆਪਣੇ ਦਫ਼ਤਰ 'ਚ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨਾਲ ਸਮੀਖਿਆ ਮੀਟਿੰਗ ਕੀਤੀ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਪੰਜਾਬ ਦੇ ਪ੍ਰਵਾਸੀਆਂ ਭਾਰਤੀਆਂ ਦੀ ਭਲਾਈ ਲਈ ਵਚਨਬੱਧ ਹੈ।